सत श्री अकाल, इंडिया न्यूज़ पंजाब देख रहे तमाम दर्शकों का स्वागत है। मैं नवीन कुमार। पंजाब के सबका कैबिनेट मंत्री साधु सिंह धर्मसोत को विजिलेंस विभाग के अधिकारियों ने अज तड़के अमलोह तो गिरफ़्तार किया। भ्रिष्टाचार के मामले गिरफ़्तार किए गए सबका जंगलात मंत्री साधु सिंह धर्मसोत, उन्होंने OST चमकौर सिंह और पत्रकार कमलजीत सिंह अदालत दे विच पेश किया गया। अदालत वालों तिना मुलाजमान 3 दिन के पुलिस रिमांड पर भेज दिता गया। विजिलेंस का कहना है कि इस तो पहला गिरफ़्तार ठेकेदार हरमोहिंदर सिंह तो जो डायरी मिली सी, उस डायरी के रिश्वत के पैसे लेन देन लैके लेखा जोखा जिहड़ा और इन्हां दे नां जिहड़े ने वो लिखे हुए सी। साबका जंगलात मंत्री साधु सिंह धर्मसोत ने अपने ते लगे इल्जामां नूं नकारिया और उन्होंने कहा है कि आम आदमी पार्टी उन्हां दे उपर झूठे जिहड़े है इल्जाम लगा रही है। हालांकि धर्मसोत तो बाद साबका मंत्री संगत सिंह गिलजियां ते भी गाज जिहड़ी है वह डिग सकदी है। सो इस सारे मसले के उपर गलबात करन लई अज साडे मेहमान साडे नाल जुड़े ने और मैं स्वागत करदा। आम आदमी पार्टी तो साडे नाल जुड़े ने RPS मल्होत्रा, तुहाडा बहुत बहुत स्वागत है जी। कांग्रेस पार्टी तो साडे नाल जुड़े ने जगमीत ढिल्लो साहब, तुहाडा बहुत बहुत स्वागत है। और श्रोमणी अकाली दल तो KP शर्मा जी साडे नाल जुड़े ने, शर्मा साहब तुहाडा बहुत बहुत स्वागत है। सो सब तो पहला सवाल मेरा आम आदमी पार्टी तो RPS मल्होत्रा नूं, मल्होत्रा साहब जिहड़ी ये कार्रवाई होई है अज आम आदमी पार्टी वालों या कहो कि पंजाब सरकार दे वालों, हालांकि विजिलेंस ने वो जिहड़ी है कार्रवाई की है पर इल्जाम आम आदमी पार्टी ते लग रहे हैं कि आम आदमी पार्टी ने जिहड़ियां लोक सभा जिमनी चोणां आ रही ने संगरूर दियां उहनूं देखदिआं होइआं ये जिहड़ी कार्रवाई की है, तुसीं की कहना चाहोगे? लाँगे और साढ़े नाल जिहड़े मेहमान जुड़नगे उन्हां तो इसी चीज़ के बारे गलबात करांगे, क्योंकि आम आदमी पार्टी तो, कांग्रेस पार्टी तो और श्रोमणी अकाली दल तो जिहड़े साढ़े मेहमान ने वो साढ़े नाल जुड़नगे और उन्हां तो जाणांगे कि जो ये कार्रवाई हुई है, विजिलेंस की कार्रवाई की गई है विजिलेंस के वलों, हालांकि विभाग की अपनी जिहड़ी है जाँच का विषय है सारा, उन्हां दे हत्थ कोई डॉक्यूमेंट लगे ने उन्हां दे आधार के उत्ते ही विजिलेंस के वलों ये जिहड़ी विजिलेंस के वलों जिहड़ी कार्रवाई है वो की गई है, पर देखना यह होएगा कि इस कार्रवाई के जिहड़ी है विजिलेंस है वो कित्थे तक पहुँचती है, क्योंकि जेकर शमशेर सिंह दुल्लो उन्हां दी गल करिए उन्होंने एक वीडियो जारी करके इस गल का खुलासा किया कि ये तो एक छोटी जी गल है साधु सिंह धर्मसोत और बहुत बड़े बड़े जिहड़े मगरमच्छ ने वो ये जिहड़े शामिल ने वो नज़र आउणगे और या होर बहुत सारे ऐसे विभाग ने जिन्हां दे विच बहुत बड़े बड़े पद्धर दे उत्ते जिहड़ी है वो रिश्वतखोरी ली जाती है या घपला हुंदा। सो देखना यह होएगा कि हुण जो गिरफ़्तारी हुई है, जदकि साधु सिंह धर्मसोत हुणां दा कहना है कि जदों उन्हां नूं कोर्ट दे विच पेश कीता जांदा उस तो बाद साधु सिंह धर्मसोत कहिंदे ने मीडिया दे नाल गलबात करदिआं कि मैनूं फसाउण दी कोशिश कीती गई है, मेरे उत्ते जिहड़े गलत इल्जाम ने लगाए ने, उन्होंने किया है कि आम आदमी पार्टी पहला मैनू जिहड़ा वजीफा घोटाले दे विच जिहड़ा मेरे ते कार्रवाई करना चाहुंदी सी, पर जदों उन्हां नूं वजीफे घोटाले दे विच कुछ नहीं मिलिया तो उस तो बाद आम आदमी पार्टी ने मेरे उपर ये जिहड़े नवे इल्जाम ने लगाए ने और मैनू फसाउण दी कोशिश कीती है। सर मुकदमा दर्ज होया हो जी 7 नंबर वो संबंध सर्च की है जी, तो जो कानून मुताबक बनती से वो चीज़ अभी कार्रवाई की। निरपक्ष गवाह होंगे ने जी,
ਉਹ ਲਏ ਹੋਏ ਨੇ ਜੀ ਅਸੀਂ ਕਈ ਚੀਜ਼ਾਂ ਇਨਵੈਸਟੀਗੇਸ਼ਨ ਦਾ ਪਾਰਟ ਹੁੰਦੀਆਂ ਨੇ ਜਿਹੜੀਆਂ ਅਸੀਂ ਡਿਸਕਲੋਜ਼ ਨਹੀਂ ਕਰ ਸਕਦੇ ਸਰ ਫੈਮਿਲੀ ਵੱਲੋਂ ਵੀ ਥੋੜਾ ਜਿਹਾ ਕੀਤਾ ਗਿਆ ਸੀਗਾ ਨਹੀਂ ਉਹ ਕੋਈ ਨਹੀਂ ਅਸੀਂ ਐਜ਼ ਪਰ ਲਾਅ ਹੀ ਕੀਤੀ ਹੈ ਜੀ ਜੋ ਸਾਨੂੰ ਕਾਨੂੰਨ ਕਹਿੰਦਾ ਸੀ ਅਸੀਂ ਉਸ ਮੁਤਾਬਕ ਇਹਨਾਂ ਨੂੰ ਸੈਟੀਸਫਾਈ ਕਰਾ ਕੇ ਸਹਿਮਤੀ ਨਾਲ ਕੀਤੀ ਹੈ ਜੀ सर वो इन्वेस्टिगेशन का पार्ट है जी कोई असं डिस्कलोज नहीं कर सकते क्योंकि वो बेस्ती है जी अगे इन्वेस्टिगे सर मुकदमा दर्ज होया हुआ जी 7 नंबर वो संबंध में सर्च की है जी तो जो कानून मुताबक बनती से वो चीज़ असी कार्रवाई की है निरपक्ष गवाह होंगे ने जी और लए हुए ने जी असी कई चीज़ा इन्वेस्टिगेशन का पार्ट होंगे ने जिन्हें असं डिस्कलोज नहीं कर सकते सर फैमिली वालों भी थोड़ा जिहा किया गया सीगा नहीं वो कोई नहीं असी एज पर लॉ ही की है जी जो सानू कानून कहिंदा सी असी उस मुताबक इन्हां नूं सैटिस्फाई करा के सहमति नाल की है जी सर वो इन्वेस्टिगेशन का पार्ट है जी कोई असं डिस्कलोज नहीं कर सकते क्योंकि वो सो साढ़े नाल आम आदमी पार्टी तो आर पी एस मल्होत्रा जुड़े ने मल्होत्रा साहब तुहाडा बहुत बहुत स्वागत है और कांग्रेस पार्टी तो जगमीत ढिल्लों साढ़े नाल जुड़े ने ढिल्लों साहब तुहाडा बहुत बहुत स्वागत है और श्रोमणी अकाली दल तो के पी शर्मा साढ़े नाल जुड़े ने शर्मा साहब तुहाडा बहुत बहुत स्वागत है सो सब तो पहला सवाल मेरा आर पी एस मल्होत्रा हुणां नूं कि जिहड़ी कैबिनेट मंत्री दे उत्ते और उन्हां दे नाल जिहड़े उन्हां दे दोषी जिहड़े ने गिरफ़्तार किए गए हैं उस तों बाद आम आदमी पार्टी दे उत्ते या कहीए कि पंजाब सरकार दे उपर एक सवालिया निशान खड़ा हो गया कि लोक सभा जिमनी चोणां नूं लैके शायद एक कार्रवाई करवाई गई है और उस तो बाद जो अज फेरी सीगी राहुल गांधी हुणां दी उन्होंने मूसा पिंड जाना सीगा परिवार दे नाल दुख सांझा करन लई सो इन्हां चीज़ां नूं देखते हुए किहा जा रहा सियासी पार्टियां वालों भी ये जिहड़ी कार्रवाई होई है तुसीं इहदे बारे की कहना चाहोगे असीं तां अपने हैल्थ मिनिस्टर ते भी कार्रवाई कीती सीगी उदों की सीगा उदों तां कुछ नहीं सी तो ये जिहड़ियां साडियां विरोधी पार्टियां ने इन्हां कोल गल करन नूं कोई है नहीं इन्हां दी हुण तक दी 25-30 साल दी चोरी है जिहड़ा इन्हां ने पंजाब नूं लुट्टिया हैगा वह सब दे सामने हैगा रंगले पंजाब नूं इन्हां ने कंगला पंजाब बना के छड्ड दित्ता हैगा तुसीं देखो कि दिल्ली तो पर कैपिटल बजट पंजाब दा दुगना है पर पंजाब दे लोकां नूं मिलिया की हैगा पंजाब च बनिया की हैगा खजाना सारा खाली है और 3 लाख करोड़ दा कर्जा चढ़ गया और एक गल किसे तो नहीं छुपी कि साढ़े जड़े पिछले 25-30 साल च मिनिस्टर रहे हैं उन्हां चो ज्यादातर चोर सीगे भ्रष्ट सीगे की अज तक किसे ते कार्रवाई हुई की अकाली सरकारां ने कार्रवाई की की कांग्रेस सरकारां ने कार्रवाई की ये दोवें सरकारां मिलियां हुई सी ये पार्टियां मिलियां हुई सी और मिलके पंजाब नूं लुटदियां सीगियां कभी 75-25 कभी 65-35 दा इन्हां दा फॉर्मूला चलदा सीगा हुण आम आदमी पार्टी दी सरकार आई हैगी है और साडा सब तो मुढ़ला सिद्धांत जिहड़ा है वह ईमानदारी हैगी है और असीं जीरो टॉलरेंस रखते हैं करप्शन के लिए चाहे साडा अपना मिनिस्टर हो गई है रिश्वत हजे उन्हें लिती भी नहीं सी असीं तां भी उन्हें टंग ता सो ये तो इब्तिदाए इश्क है रोता है क्या आगे आगे देखिए होता है क्या इन्हां दे होर जिहड़े मिनिस्टर हैं श्रोमणी अकाली दल उस समय तो करदा आ रहा जिस समय कांग्रेस सरकार रोलिंग सी असीं तां शुरू तों मंग करदे रहे हां भी मिनिस्टर जिहड़े करप्ट है उन्हां ते कारवाई होनी चाहीदी है और अज दा विजिलेंस कह रही है इस तो पहला इन्हों के मानयोग मुख्यमंत्री कैप्टन अमरिंदर सिंह जी फाइलों लैके कह रहे थे मेरे को फाइलों है वो हुण भी हाईकमान के भी गेड़े कढ़ते दिल्ली और हुण भी उन्होंने पिछे जो अनाउंस किया सीएम साहब न मिलेंगे और वह अपनी कैबिनेट वजीरी की फाइलों देंगे वो अड्ड गल है भी उन्होंने भी 4.5 साल बाद फाइलों का पता लग्या उन्होंने भी पता कर 4.5 साल लग गए भी मिनिस्टर साढ़े करप्ट है कुछ और मिनिस्टर माफिया ना रले कैप्टन अमरिंदर सिंह की स्टेटमेंट है किसी विरोधी धिर की नहीं है ये जो इंडिविजुअल जी सारी गल्लां बातां पार्टी के अंदर भी रही पार्टी के बाहर भी रही कैप्टन साहब भी कहते रहे भी हूँ कैप्टन साहब कहते हैं भी मैं फाइलों सौंप दूंगा पता नहीं मान साहब ने इन्होंने सौंपिया कि नहीं सौंपिया ये अपने आप कार्रवाई हुई है
ਜਿੱਥੋਂ ਤੱਕ ਇਹ ਗੱਲ ਕਾਰਵਾਈ ਦੀ ਹੈ ਮੈਂ ਸਮਝਦਾ ਵੀ ਇਮਾਨਦਾਰੀ ਨਾਲ ਕਾਰਵਾਈ ਹੋਵੇ। ਇਹ ਜਿਸ ਤਰ੍ਹਾਂ ਈਵੈਂਟ ਮੈਨੇਜਮੈਂਟ ਆਮ ਆਦਮੀ ਪਾਰਟੀ ਕਰਦੀ ਆ ਰਹੀ ਹੈ ਸ਼ੁਰੂ ਤੋਂ, ਈਵੈਂਟ ਮੈਨੇਜਮੈਂਟ ਨਾ ਹੋਵੇ ਕਿ ਚੋਣਾਂ ਸਿਰ ਤੇ ਦੇਖ ਕੇ ਕੋਈ ਕਾਰਵਾਈ ਕੀਤੀ ਜਾਵੇ। ਮੈਰਿਟ ਤੇ ਗੱਲ ਹੋਵੇ, ਉਹ ਚਾਹੇ ਕੋਈ ਵੀ ਹੋਵੇ, ਕਿਸੇ ਪਾਰਟੀ ਨਾਲ ਸੰਬੰਧਿਤ ਹੋਵੇ, ਕਿੱਡਾ ਹੀ ਵੱਡਾ ਹੋਵੇ, ਕਿਸੇ ਫਿਰਕੇ ਨਾਲ ਸੰਬੰਧਿਤ ਹੋਵੇ, ਜੇ ਕਿਸੇ ਨੇ ਕਰਪਸ਼ਨ ਕੀਤੀ ਹੈ ਉਹਨੂੰ ਸਜ਼ਾ ਦੇਣ ਵਾਸਤੇ ਉਰੇ ਕੋਰਟਸ ਹੈਗੀਆਂ, ਅਦਾਲਤਾਂ ਹੈਗੀਆਂ, ਅਦਾਲਤਾਂ ਨੇ ਫੈਸਲਾ ਕਰਨਾ। ਇਹ ਮੈਂ ਜਾਂ ਤੁਸੀਂ ਜਾਂ ਕਿਸੇ ਪਾਰਟੀ ਨੇ ਫੈਸਲਾ ਨਹੀਂ ਕਰਨਾ ਵੀ ਕੌਣ ਕਰਪਟ ਹੈ ਕੌਣ ਬੇਈਮਾਨ ਹੈ। ਇਹ ਫੈਸਲੇ ਅਦਾਲਤਾਂ ਨੇ ਕਰਨੇ ਆ, ਤੁਹਾਡਾ ਕੰਮ ਚਲਾਨ ਪੇਸ਼ ਕਰਨਾ, ਫੈਸਲਾ ਕੋਰਟ ਨੇ ਕਰਨਾ। ਅਗਰ ਉਹਨਾਂ ਨੇ ਕੋਈ ਗਲਤ ਕੰਮ ਕੀਤਾ ਹੋਵੇਗਾ ਤਾਂ ਕੋਰਟ ਸਜ਼ਾ ਦੇ ਦੇਗੀ। ਅੱਜ ਜਿਹੜੀ ਈਵੈਂਟ ਮੈਨੇਜਮੈਂਟ ਆਮ ਆਦਮੀ ਪਾਰਟੀ ਕਰ ਰਹੀ ਹੈ, ਮੇਰੇ ਵੀਰ ਮਲਹੋਤਰਾ ਸਾਹਿਬ ਨੇ ਰੰਗਲੇ ਪੰਜਾਬ ਦੀ ਗੱਲ ਕੀਤੀ ਆ। ਮਲਹੋਤਰਾ ਸਾਹਿਬ ਮਾਫ ਕਰਨਾ, ਰੰਗਲਾ ਪੰਜਾਬ ਨਹੀਂ ਬਣ ਰਿਹਾ। ਇਹ ਪੰਜਾਬ ਜੋ ਅੱਜ ਜਿਸ ਹਾਲਾਤ ਜਿਸ ਦੌਰ ਚੋਂ ਪੰਜਾਬ ਗੁਜ਼ਰ ਰਿਹਾ, ਇਸ ਤਰ੍ਹਾਂ ਪਹਿਲਾਂ ਕਦੇ ਵੀ ਨਹੀਂ ਹੋਇਆ। ਇਹ ਕਦੇ ਨਹੀਂ ਸੀ ਅੱਜ ਤੱਕ ਹੋਇਆ ਵੀ ਵਿਜੀਲੈਂਸ ਦਫ਼ਤਰ ਤੇ ਮਿਜ਼ਾਈਲ ਨਾਲ ਅਟੈਕ ਹੋਇਆ ਹੋਵੇ, ਮਤਲਬ ਇਹ ਫਸਟ ਟਾਈਮ ਹੋਇਆ। ਔਰ ਜਿਸ ਤਰ੍ਹਾਂ ਦੇ ਮਰਡਰ ਹਰ ਰੋਜ਼ ਹੋ ਰਿਹਾ, ਗੈਂਗਵਾਰਸ ਹੋ ਰਹੀਆਂ, ਉਹ ਸਾਰਾ ਕੁਛ ਤੁਸੀਂ ਵੀ ਕੋਈ ਇਹ ਨਹੀਂ ਵੀ ਤੁਹਾਨੂੰ ਕੋਈ ਕਲੀਨ ਚਿੱਟ ਦੇ ਤੀ ਲੋਕਾਂ ਨੇ ਵੀ ਤੁਹਾਨੂੰ 92 ਸੀਟਾਂ ਦੇ ਕੇ ਤੁਹਾਡੇ ਕੋਈ ਸਰਟੀਫਿਕੇਟ ਦੇ ਤਾ। ਇਹ ਜਿਹੜਾ ਟ੍ਰੇਲਰ, ਮੈਂ ਪਹਿਲਾਂ ਵੀ ਡਿਬੇਟ 'ਚ ਆਪਣੀ 'ਚ ਕਿਹਾ ਕਿ ਜਿਹੜਾ ਟ੍ਰੇਲਰ ਇਹ 2-2.5 ਮਹੀਨੇ ਦਾ ਤੁਹਾਡਾ ਹੈਗਾ, ਬਹੁਤ ਹੀ ਡਰਾਉਣਾ। ਪੰਜਾਬ ਦੇ ਲੋਕ ਡਰੇ ਹੋਏ ਆ ਵੀ ਕਿੰਨਾ ਹੱਥਾਂ ਸਰਕਾਰ ਆ ਗਈ, ਕੌਣ ਮੈਨੇਜ ਕਰ ਰਿਹਾ ਔਰ ਕਿਸ ਤਰ੍ਹਾਂ ਮੈਨੇਜ ਹੋਏਗਾ। ਪੰਜਾਬ ਦੇ ਲੋਕਾਂ ਆਪਣੇ ਭਵਿੱਖ ਪ੍ਰਤੀ ਬੜੇ ਚਿੰਤਤ ਹੈ। ਔਰ ਮੈਂ ਸਮਝਦਾ ਵੀ ਅਗਰ ਇਮਾਨਦਾਰੀ ਨਾਲ ਤੁਸੀਂ ਕਾਰਵਾਈ ਕਰੋ ਤਾਂ ਸਾਰਾ ਪੰਜਾਬ ਸਵਾਗਤ ਕਰੇਗਾ। ਉਹਦੇ ਪਿੱਛੇ ਤੁਹਾਡੀ ਈਵੈਂਟ ਮੈਨੇਜਮੈਂਟ ਨਾ ਹੋਵੇ, ਜਿਸ ਤਰ੍ਹਾਂ ਤੁਸੀਂ ਪਹਿਲਾਂ ਈਵੈਂਟ ਮੈਨੇਜਮੈਂਟ ਸਿਕਿਉਰਿਟੀ ਲੋਕਾਂ ਦੀ ਵਿਦਡਰਾਓ ਕਰਕੇ ਤੁਸੀਂ ਸਾਰੇ ਪੰਜਾਬ 'ਚ ਖਲਾਰਾ ਪਾਤਾ, ਪ੍ਰਚਾਰ ਕਰਕੇ ਵੀ ਅਸੀਂ ਇਹਨਾਂ ਦੀ ਸਿਕਿਉਰਿਟੀ ਵਿਦਡਰਾਓ ਕਰ ਲਈ ਔਰ ਉਹਨਾਂ 'ਤੇ ਦੁਸ਼ਮਣਾਂ ਨੂੰ ਉਹਨਾਂ ਦੇ ਖੁੱਲ੍ਹਾ ਸੱਦਾ ਤੁਸੀਂ ਦੇ ਤਾ ਕ੍ਰਿਮੀਨਲਸ ਨੂੰ ਕਿ ਤੁਸੀਂ ਆਪਣੀ ਕਾਰਵਾਈ ਕਰ ਲਓ। ਉਹ ਤੁਹਾਨੂੰ ਹਾਈ ਕੋਰਟ ਨੇ ਵੀ ਝਾੜ ਪਾਈ ਆ ਵੀ ਤੁਸੀਂ ਦੱਸੋ ਕਿਹਨੇ ਲੀਕ ਕੀਤੀ ਗੱਲ। ਠੀਕ ਹੈ, ਸੋ ਮੈਂ ਸਮਝਦਾ ਵੀ ਈਵੈਂਟ ਮੈਨੇਜਮੈਂਟ ਨਾ ਹੋਵੇ, ਇਮਾਨਦਾਰੀ ਨਾਲ ਕਾਰਵਾਈ ਹੋਵੇ, ਜੇ ਕਿਸੇ ਨੇ ਗਲਤ ਕੰਮ ਕੀਤਾ ਉਹਨੂੰ ਸਜ਼ਾ ਮਿਲੇ। ਜੀ ਠੀਕ ਹੈ ਮਲਹੋਤਰਾ ਸਾਹਿਬ, ਮੈਂ ਤੁਹਾਡੇ ਕੋਲ ਆਵਾਂਗਾ, ਇੱਕ ਇੱਕ ਕੁਐਸਚਨ ਲੈ ਲਈ ਆਪਾਂ। ਬੀਜੇਪੀ ਤੋਂ ਅਸ਼ੋਕ ਸਰੀਨ ਜੀ ਜੁੜੇ ਨੇ ਸਾਡੇ ਨਾਲ। ਸਰੀਨ ਸਾਹਿਬ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਅਸ਼ੋਕ ਸਰੀਨ ਜੀ, ਇਸ ਕਾਰਵਾਈ ਨੂੰ ਤੁਸੀਂ ਕਿਸ ਤਰ੍ਹਾਂ ਦੇਖ ਰਹੇ ਹੋ ਜੋ ਵਿਜੀਲੈਂਸ ਦੇ ਵੱਲੋਂ ਕੀਤੀ ਜਾ ਰਹੀ ਹੈ? ਕਿਉਂਕਿ ਬਹੁਤ ਸਾਰੀਆਂ ਸਿਆਸੀ ਪਾਰਟੀਆਂ ਦੇ ਵੱਲੋਂ ਇਹ ਗੱਲ ਕਹੀ ਜਾ ਰਹੀ ਹੈ ਕਿ ਆਮ ਆਦਮੀ ਪਾਰਟੀ ਨਾਲ ਪੰਜਾਬ ਸਰਕਾਰ ਦੇ ਨਾਲ ਜੋੜ ਕੇ ਦੇਖਿਆ ਜਾ ਰਿਹਾ ਕਿ ਸੰਗਰੂਰ ਜ਼ਿਮਨੀ ਚੋਣਾਂ ਨੂੰ ਲੈ ਕੇ ਕਾਰਵਾਈ, ਤੁਸੀਂ ਕੀ ਕਹਿਣਾ ਚਾਹੋਗੇ? ਦੇਖੋ ਨਵੀਨ ਜੀ, ਅਸੀਂ ਭ੍ਰਿਸ਼ਟਾਚਾਰ ਦੇ ਖਿਲਾਫ ਕੋਈ ਵੀ ਕਾਰਵਾਈ ਹੋਵੇ ਭਾਰਤੀ ਜਨਤਾ ਪਾਰਟੀ ਉਸਦਾ ਸਵਾਗਤ ਕਰਦੀ ਹੈ। ਪਰ ਇਹਦੇ ਵਿੱਚ ਇਹ ਹੈ ਕਿ ਇਹ ਜਿਹੜੀ ਹੈ ਆਪਣੀ ਸੂਟੇਬਿਲਟੀ ਦੇ ਨਾਲ ਨਾ ਕਾਰਵਾਈ ਹੋਵੇ। ਦੇਖੋ ਪਹਿਲਾਂ ਇਹਨਾਂ ਨੇ ਇਹ ਆਪਣੇ ਆਪ ਨੂੰ ਬੇਗੁਨਾ ਦੱਸਦੇ ਸੀ, ਇਹਨਾਂ ਦੇ ਜਿਹੜੇ ਦਿੱਲੀ 'ਚ ਮਿਨਿਸਟਰ ਫੜੇ ਗਏ ਪਹਿਲਾਂ ਉਹਨੂੰ ਕੇਜਰੀਵਾਲ ਜੀ ਨੇ ਕਿਹਾ ਜੀ ਇਹ ਵਿੰਡ ਡਾਟਾ ਪੋਲਿਟਿਕਸ ਹੈ ਜੀ, ਉਹ ਇਮਾਨਦਾਰ ਹੈ ਜੀ। ਅੱਜ ਉਹਨਾਂ ਕੋਲੋਂ 2 ਕਿਲੋ ਦੇ ਕਰੀਬ ਸਿਰਫ ਸੋਨੇ ਦੇ ਸਿੱਕੇ ਮਿਲੇ ਹੈ ਔਰ 2.80 ਕਰੋੜ ਰੁਪਿਆ ਕੈਸ਼ ਦੇ ਇਹ ਕਹਿ ਦੇਣਗੇ ਉਹ ਵੀ ਗਲਤ ਹੈ। ਇਹਨਾਂ ਨੇ ਜੇ ਗਲਤ ਹੈ, ਝੂਠ ਹੈ, ਬਿਲਕੁਲ ਝੂਠ ਹੈ। ਉਹ ਮਲਹੋਤਰਾ ਜੀ ਗੱਲ ਸੁਣ ਲਓ, ਹੁਣ ਝੂਠ ਬੋਲ ਰਹੇ ਹੋ ਤੁਸੀਂ। 100 ਗੁਣਾ ਮਲਟੀਪਲਾਈ ਕਰ ਰਹੇ ਹੋ, 100 ਗੁਣਾ ਮਲਟੀਪਲਾਈ ਹੈ ਹਜ਼ਾਰ ਹੈ ਇਹ ਸਰ, ਇਹ ਔਨ ਰਿਕਾਰਡ ਹੈ। ਆ ਨਿਊਜ਼, ਆ ਨਿਊਜ਼ ਹੈ। ਹੁਣ ਤੁਸੀਂ ਗੱਲ ਸੁਣ ਲਓ, ਜੀ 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 ਮਲਹੋਤਰਾ ਸਾਹਿਬ, ਮੈਂ ਤੁਹਾਡੇ ਕੋਲ ਮਲਹੋਤਰਾ ਸਾਹਿਬ ਆਵਾਂਗੇ। ਸ਼ੋਰ ਮਚਾਰਨਾ ਸੱਚਾ ਨਹੀਂ ਹੋ ਜਾਣਾ। ਮੇਰਾ ਹੈ ਜਿਹੜਾ ਵਿਜੇ ਸਿੰਗਲਾ ਜੀ ਨੂੰ ਵੀ ਫੜਿਆ ਇਹਨਾਂ ਨੇ ਨਵੀਨ ਜੀ, 10 ਦਿਨ ਭਗਵੰਤ ਮਾਨ ਜੀ ਕਹਿੰਦੇ ਅਸੀਂ ਟਰੈਪ ਲਾਇਆ। ਜੇ ਟਰੈਪ ਲਾਇਆ ਸੀ ਤੇ ਰੈੱਡ ਹੈਂਡਿਡ ਪਕੜਦੇ ਉਹਨਾਂ ਨੂੰ, ਉਹ ਕਿਉਂ ਨੀ ਰੈੱਡ ਹੈਂਡਿਡ ਪਕੜਿਆ? ਔਰ ਜੇ ਫੜਿਆ, ਕੇਸ ਨੂੰ ਵੀਕ ਬਣਾਇਆ, ਇਹਨਾਂ ਨੂੰ ਤਾਂ ਐਕਸਟਰਾ ਜੁਡੀਸ਼ੀਅਲ ਕਨਫੈਸ ਕਰਾਉਣਾ ਚਾਹੀਦਾ ਸੀ। ਇੱਕ ਜ਼ਿੰਮੇਵਾਰ ਵਿਅਕਤੀ ਦਾ ਫਰਜ਼ ਹੁੰਦਾ ਸੀ, ਕਾਨੂੰਨ ਦੇ ਵਿੱਚ ਪ੍ਰੋਵੀਜ਼ਨ ਹੈ। ਜੇ ਮੁੱਖ ਮੰਤਰੀ ਜੀ ਕੋਲੋਂ ਉਹਨਾਂ ਨੇ ਐਡਮਿਟ ਕੀਤਾ ਕਿ ਮੈਂ ਭ੍ਰਿਸ਼ਟਾਚਾਰ ਕੀਤਾ, ਤਾਂ ਮੁੱਖ ਮੰਤਰੀ ਜੀ ਨੂੰ ਉਹਦੇ ਤੇ ਗਵਾਹ ਬਣਨਾ ਚਾਹੀਦਾ ਸੀ ਪੰਜਾਬ ਦੇ ਲੋਕਾਂ ਦੇ ਲਈ ਜੀ, ਕਿ ਇਹਨੇ ਮੇਰੇ ਸਾਹਮਣੇ ਮੰਨਿਆ ਉਹ ਗਵਾਹ ਅੱਜ ਤੱਕ ਨਹੀਂ ਬਣੇ। ਫਿਰ ਆਪਾਂ ਜੇ ਗੱਲ ਕਰੀਏ ਡਬਲ ਸਟੈਂਡਰਡ ਆਫ ਪੋਲਿਟਿਕਸ ਹੈ ਇਹਨਾਂ ਦਾ, ਜੇ ਹਾਲਾਤ ਇਦਾਂ ਦੇ ਅਸੀਂ ਤਾਂ ਕਹਿੰਦੇ ਹਾਂ ਕਿ ਜਿਹੜਾ ਵੀ ਭ੍ਰਿਸ਼ਟਾਚਾਰੀ ਹੈ ਜਿੱਥੇ ਵੀ ਹੈ ਜੋ ਵੀ ਹੈ ਉਹਨੂੰ ਫੜਨਾ ਚਾਹੀਦਾ। ਪਰ ਸੂਟੇਬਿਲਟੀ ਦੇ ਨਾਲ ਨਾ ਕੰਮ ਚੱਲੇ, ਇਹ ਜਿਹੜਾ ਕੰਮ ਕਰਨਾ ਚਾਹੁੰਦੇ ਆ ਕਿਉਂਕਿ ਇਹ ਦਿਖਾਵੇ ਦੀ ਰਾਜਨੀਤੀ ਕਰਦੇ ਆ। ਜਿਸ ਤੋਂ ਮੇਰੇ ਤੋਂ ਪਹਿਲਾਂ ਇਹਨਾਂ ਨੇ ਦੱਸਿਆ ਅਕਾਲੀ ਦਲ ਦੇ ਪ੍ਰਵਕਤਾ ਨੇ ਕਿ ਇਹ ਐਡ ਪੋਲਿਟਿਕਸ ਕਰਦੇ ਆ, ਈਵਨ ਮੈਨੇਜਮੈਂਟ ਕਰਦੇ ਆ। ਇਹਨਾਂ ਦੀ ਇਸੇ ਹੀ ਐਡ ਪੋਲਿਟਿਕਸ ਕਰਕੇ ਪੰਜਾਬ ਜਿਹੜਾ ਅੱਜ ਪੰਜਾਬ ਦੇ ਲੋਕ ਸਹਿਮੇ ਹੋਏ ਆ, ਇਹ ਢੇਲੀ ਦੀ ਜਗ੍ਹਾ ਹਵੇਲੀ ਖਰਚਾ ਕਰ ਰਹੇ ਆ ਲੋਕਾਂ ਦੇ ਪੈਸੇ ਨੂੰ। 21 ਲੱਖ ਦਾ ਕਹਿੰਦੇ ਅਸੀਂ ਪੇਪਰਲੈਸ ਬਜਟ ਲੈ ਕੇ ਆ ਰਹੇ ਹਾਂ, ਉਹਦੇ ਬਦਲੇ 6 ਕਰੋੜ ਦੀ ਐਡ ਲਾ ਰਹੇ ਹਾਂ।
जी ठीक है, लोकां नूं की भ्रष्टाचार ते ऐड च वी करते इन्हां ने जी ठीक है, जिहड़े लोकां नाल वादे कीते सी ओह इक वी चीज डिलीवर नहीं कर रहे जी। ठीक है ठीक है, ढिल्लों साहब धर्मसोत हुणां ने एक कोर्ट तों निकलदे निकलदे बयान दिता कि मैनू फसाया जा रहा है, क्योंकि पहला आम आदमी पार्टी उन्हों का कहना है कि मैंने वजीफे घोटाले के फसाना चाहती थी, पर जो उन्होंने कुछ नहीं मिले तो हूँ उन्होंने मेरे से ये वाले इल्जाम लगा देते हैं, तुसी की कहना चाहोगे जी? देखो तुहानू जिस तरह सबनों पता है कि पंजाब के जेड़े नाजुक हालात बने हुए ने जदों तो आम आदमी पार्टी की सरकार 10 मार्च तो सत्ता में आई, उस तो बाद आए दिन क्राइम का वधना अते लोकां विच एक ना खुशी पाई गई क्योंकि लोगों को उम्मीदा कितने ना कितने बहुत ज्यादा सन, बट माहौल इदा का बन गया कि अज शाम 6 बजन तो बाद कोई घर बाहरों निकलन लग्या 100 बार सोचता है, अगर निकलता है तो अपने नाल हथियार लैके निकलता है अपनी सेफ्टी लिए, क्योंकि लोगों का सरकार तो पुलिस तो भरोसा उठ चुका है। इस तो अगे इन्होंने जो देखा कि जिमनी चोन सिर ते आ चुकी थी, सब तो पहला रौला सी कि इन्होंने भगवंत मान जी ने अपने भैन जी ने उतों उम्मीदवार बनाना, बट सिद्धू मूसे वाला कतलकांड जिसने सिर्फ पंजाब नूं नहीं बल्कि समुचे देश नूं हिलाता, उस तो बाद इन्हां दे भारी विरोध तो बाद इन्हां देखना होया उतों एक कैंडीडेट लभ्या जी आखे ये एक आम आदमी है एक साडा वर्कर है, जो राज्यसभा देनिया सी उदों वर्करां दी याद नहीं आई, उदों खास आदमियों नूं देतियां, हुण जदों बली दा बकरा बनाउणा सी हरदी सीट सी लोकां दा विरोध सी तां इन्हां नूं आम आदमी नूं अगे करता, इह सिर्फ ते सिर्फ एक प्रोपोगंडा है जिहड़ा अज दा नहीं पुराना हो चुका है कि एक मुद्दे तों ध्यान भटका के दूजे मुद्दे वल करना, जदों इन्हां नूं जिमणी चोण ते कोई मुद्दा ना लभ्या क्योंकि गल करदे सी इह रंगले पंजाब दी बना दित्ता गंदला पंजाब, गल करदे सी अंग्रेजां नूं बाहरों लिया के नौकरी कराउण दी, हालात इहो जे हो गए कि जिहड़ा इत्थे रहिंदा उह वी कहिंदा कि जल्दी टिकट करावां बाहर चल जाइए की पता कल दा सूरज देखना भी है जां नहीं देखना, खुद सीएम साहब जे फैमिली उहनां दे बच्चे खुद इत्थे रहना नहीं चाहुंदे फॉरन चल जाते ने ते गल्लां करदे ने दूजिआं नूं कि भरावो इत्थे रहो, उह हद हो गई यार, यही पॉलिटिक्स तुसीं ना करो। इहो जी गल अशोक जी ने कही, बीजेपी दे प्रवक्ता जी ने कि एड पॉलिटिक्स करदे ने, उससे मैं तुहानूं एक प्राइम एग्जाम्पल देना कि 2016 इन्हें एक बड़ी वधिया एड पॉलिटिक्स कीती थी बिक्रमजीत मजीठिया दे समुचे पंजाब च पोस्टर लगवा के कि मजीठिया चिट्टे दा समगलर है, केजरीवाल जी ने अपने नाम से लगवाए सन, बट होया कि फिर माफ़ी मंगी शरेआम आके माफ़ी मंगी, वो इत्थों तक ही नहीं गडकरी जी कोलों भी माफ़ी मंगी, अरुण जेटली जी कोलों भी माफ़ी मंगी, मैं समझदा पहला गां नूं भजदे ने ते फिर पछाण भी उन्नी स्पीड च आउंदे ने, सो इल्जामात नाल कुछ नहीं हुंदा। तुसीं अज देखो सतिंदर जैन सुबह सुबह की होया, तुहाडे दिल्ली दा हैल्थ मिनिस्टर उहदे करीबी कोलों 2.82 करोड़ दी रिकवरी हुई नाल, ना ना रमनपाल सिंह जी बिल्कुल सही गल, 133 सोने ते चांदी दे सिक्के बकायदा तुसीं चेक कर लो जिहड़े उस तों रिकवर कीते जांदे ने, ते केजरीवाल जी 3 दिन पहलां की बयान दिंदे ने कि उस मेरा हैल्थ मिनिस्टर तां रब रूपी है उहदे नाल दा कोई बंदा ही नहीं, इह देखो जग जाहिर है, क्योंकि तुसीं देखोगे लोकां नूं पता है कि जिहड़ियां राज्य सभावां सीटां वी दित्तियां गईयां वड्डे वड्डे बिजनेस टाइकोन नूं उह करोड़ां रुपए लै के दित्तियां गईयां, कित्थों इह अरविंद केजरीवाल जी का जो पार्टी फंड है विदेशों तो इधरों उधरों आ रहा है, तो उस तो सारे मुद्दे तो ध्यान भटकाने लिए एक होर गल मैं कह कि इन्हें गल की डायरी की गल गल तो भगवंत मान जी प्रेस कॉन्फ्रेंसा करते हैं, अगर किसी डायरी विच साडा नाम शामिल थी धर्मसोत जी का तो उसनों पबलिश क्यों नहीं की, पबलिश करो सबूत दो, क्योंकि तुसीं तां सबूतां दे नाल ही गल करदे हो, एवें इक प्रोपोगंडा ना बनाओ, लोक तां नकार देणगे, 23 तरीक दूर नहीं है। ठीक है ढिल्लों साहब, मल्होत्रा साहब डेयरी की गल हो रही है कि डेयरी वो सार्वजनिक होएगी आने वाले समय के लगता तुहानूं कि तुसीं दस सकदे हो भी हो सकदी है? देखो कानूनी प्रक्रिया विच जो भी प्रोविजन होंगे उसके बाद कार्रवाई की जाएगी, पर मेरे जिहड़े को पैनलिस्ट हैगे इन्होंने बहुत सारे पॉइंट चुके हैं, मैं उन्होंने जवाब देना चाहना है जी। सब तो पहला तो जिहड़े सतेंद्र जैन जी की गल हो रही है, देखो किन्ना झूठ बोलते हैं साडे विरोधी, 2,79,000 रुपया उन्होंने घरों निकलिया है, और जिहड़ी ईडी की शीट हैगी है जिससे उन्होंने रिपोर्ट लिखी है वो सोशल मीडिया से घूम रही है, तुसी पढ़ के देख लो 2,79,000 है उन्होंने
2,79,000 देखो कि 100 गुना झूठ बोलते हैं। और सोना जरा बहुत मामूली जो परिवारक सोना सीगा, वो निकलिया और किसी तरह की कोई कार्रवाई नहीं हुई। और तुसी देखो हो कि ईडी नहीं, इनकम टैक्स, सीबीआई, तिना दिया रेडा हो चुकी है। 8 साल तो उन्होंने फसाने की कोशिश हो रही है और फिर भी हाई कोर्ट में ईडी कहती है जी इन्हों से कोई एफ आई आर नहीं, इन्हों से कोई इल्जाम नहीं, और किसी होर दे चक्कर विच इन्हों पकड़ के रखा हुआ जी। इन्ना गलत इस्तेमाल जोड़ा है वो सरकारी एजेंसियों का हो रहा है। और देखो ये किन्ना दर्द है कांग्रेस वालों के दिल में अकालिया के लिए कि मजीठिया साहब का पक्ष इतने पूरते पे है, ढिल्लों साहब बिल्कुल नहीं। असि तुहानू दस रहे कि तुसी माफी मंगो, सारा पंजाब जानदा जनाब। कोई गल नहीं, कोई गल, टाइम्स नाउ दी खबर है, तुसी देख सकते हो किन्नी रिकवरी हुई है। मैं नहीं कहंदा, मैं तुहानू ईडी दी रिपोर्ट भेज दिंदा, मैं नहीं भेज दिंदा, रिपोर्ट भेज दिंदा तुहानू, मैं ईडी दी रिपोर्ट भेज दिंदा तुहानू, कल दोबारा देख लियो। इन्हें नहीं मानना, आरपी दे नु जवाब दे जी, प्लीज जवाब देन दियो, हुन जवाब ले लो लोत्रा जी, आ देखो प्लीज जवाब ले लो, इट इज विजिबल। मैं सारे दर्शकों नु बेनती करदा है प्लीज, मैं तुहानू हुन अखबार च बुला रहा हां, अखबारा जरूर लभ्यो सारे, बिल्कुल बेनती करदा, मैं तुहानू हुन दी अखबार दिखा रहा हां, और अखबार देख लो आरपीएस मल्होत्रा जी, झूठ ना बोलो गंदला पंजाब जी। तुसी कह रहे हो गंदला पंजाब, 75 दिनां च गैंगस्टर नहीं पैदा हो जांदे, 15-20 साल लगदे हैं। तुहाडे मिनिस्टरां ने जिहड़ा सारा पंजाब लुट लिया, खजाना लुट लिया, जिहड़ा प्राइवेट वसीले सीगे उन्हां ते भी माफिया दे रूप च कब्जा कर लिया, कोई काम करन नूं छड्डिया नहीं नौजवानां लई, तां नौजवान जिहड़े क्राइम दे वल गए हैगे हैं। आरपी सिंह जी, मेरा एक सवाल ले लो, संगूर सीट है जी, एक मिनट प्लीज, एक मिनट, बहुत सवाल आ गए तुहाडे बाद विच, तुहाडे सवाल लैंदे आ, लैंदे आ तुहाडे सवाल। जिहड़ी संगरूर दी सीट है, मैं दावे नाल इत्थे कहिंदा हां कि आम आदमी पार्टी वड्डे अंतर नाल जीतूगी। और जिहड़ा कहिंदे कि शामी 6 बजे लोग बाहर नहीं जांदे, तुसीं लोकां तों पुछो, मैं इंडिया न्यूज़ नूं बेनती करदा कि लोकां दा सर्वे करो, लोग बहुत खुश हैगे हैं, बहुत कॉन्फिडेंट हैगे हैं, उहनां नूं अच्छी लग रही है सरकार दी कारगुजारी। और तुहाडे तां दुल्लो साहब ने स्टैंप लाती इस कार्रवाई ते, यार तुसीं की कहिंदे हो, तुहाडे अपने ही सबका प्रधान हैगे हैं। और फिर जी पहला ਕਿਰਪਾ ਸ਼ੰਕਰ ਕਿਸ਼ੋਰ ਜਿਹੜੇ ਸੈਕਟਰੀ ਸੀਗੇ ਹਾਇਰ ਐਜੂਕੇਸ਼ਨ ਦੇ, ਉਹਨਾਂ ਨੇ ਜਿਹੜਾ ਇਲਜ਼ਾਮ ਲਾਇਆ ਸੀ ਧਰਮਸੋਤ ਦੇ ਉੱਤੇ, 3 ਮੈਂਬਰੀ ਕਮੇਟੀ ਨੇ, ਔਰ ਇਹਨਾਂ ਦੀ ਸਰਕਾਰ ਨੇ 1 ਮੈਂਬਰੀ ਕਮੇਟੀ ਬਣਾ ਕੇ ਉਹਨੂੰ ਕਲੀਨ ਚਿੱਟ ਦੇਤੀ ਸੀ। ਯਾਨੀ ਕਿ ਘੱਟੋ ਘੱਟ ਤਾਂ ਇਹ ਚਾਹੀਦਾ ਸੀ ਨਾ, ਜਦ ਇੱਕ ਆਈਏਐਸ ਅਫਸਰ ਨੇ ਇਲਜ਼ਾਮ ਲਗਾਇਆ ਲਿਖਤੀ ਤੌਰ ਤੇ, ਤਾਂ ਇੱਕ FIR ਤਾਂ ਹੋਣੀ ਚਾਹੀਦੀ ਸੀ, ਇਹ ਤਾਂ ਇਨਸਾਫ ਕਰ ਰਹੇ ਹੈ ਪੰਜਾਬ ਦੇ ਨਾਲ। ਹੁਣ ਆ ਜੀ ਆਪਾਂ KP ਸ਼ਰਮਾ ਜੀ ਦੀਆਂ ਗੱਲਾਂ ਤੇ, ਇਹ ਕਹਿੰਦੇ ਕਿ ਜੀ ਅਸੀਂ ਤਾਂ ਪਹਿਲਾਂ ਤੋਂ ਹੀ ਇਨਸਾਫ ਦੀ ਮੰਗ ਕਰ ਰਹੇ ਸੀ, ਕਾਰਵਾਈ ਦੀ ਮੰਗ ਕਰ ਰਹੇ ਸੀ ਜੀ। ਜਨਾਬ ਤੁਹਾਡਾ ਤਾਂ 75-25 ਤੇ 65-35 ਦਾ ਅੰਕੜਾ ਸੀਗਾ ਇਹਨਾਂ ਦੇ ਨਾਲ, ਤੁਹਾਡੇ ਪ੍ਰਧਾਨ ਦੀ ਆਪਣੇ ਸਰਕਾਰ ਵੇਲੇ 150 ਪਰਮਿਟ ਸੀਗੇ ਤੇ ਕਾਂਗਰਸ ਸਰਕਾਰ ਵੇਲੇ 350 ਹੋ ਗਏ, ਕੱਲੇ ਕੱਲੇ ਪਰਮਿਟ ਤੇ ਪੰਜਾਬ 'ਚ 3-5 ਬੱਸਾਂ ਚੱਲਦੀਆਂ ਰਹੀਆਂ। ਤੁਸੀਂ ਕਿਹੜਾ ਇਨਸਾਫ ਪੰਜਾਬ ਦੇ ਲੋਕਾਂ ਨਾਲ, ਨੌਜਵਾਨਾਂ ਦੇ ਨਾਲ ਕੀਤਾ ਹੈਗਾ? ਔਰ ਫਿਰ ਤੁਸੀਂ ਕਹਿੰਦੇ ਹੋ ਮਿਜ਼ਾਈਲ ਦੇ ਲਈ ਤੁਸੀਂ ਪੰਜਾਬ ਸਰਕਾਰ ਨੂੰ ਦੋਸ਼ੀ ਠਹਿਰਾ ਰਹੇ ਹੋ। ਉਹ ਜਨਾਬ ਜੇ ਮਿਜ਼ਾਈਲ ਬਾਹਰੋਂ ਆਈ ਹੈ ਤਾਂ ਤੁਹਾਡੀ ਜਿਹੜੀ ਪੁਰਾਣੀ ਭਾਈਵਾਲ ਪਾਰਟੀ ਹੈ BJP, ਉਹਨੇ PSF ਲਗਾਈ ਪਈ ਹੈ 50 ਕਿਲੋਮੀਟਰ ਦੇ ਘੇਰੇ ਵਿੱਚ, ਉੱਥੇ ਉਹਨਾਂ ਦੀ ਗਲਤੀ ਹੈਗੀ ਹੈ, ਪੰਜਾਬ 'ਚ ਮਿਜ਼ਾਈਲ ਪੈਦਾ ਨਹੀਂ ਹੋਈ। ਔਰ ਗੈਂਗਸਟਰ ਜਿਹੜੀ ਹੈ ਤੁਸੀਂ ਕਹਿੰਦੇ ਹੋ ਕਿ ਲੋਕ ਡਰੇ ਹੋਏ ਹੈ, ਉਹ ਜਨਾਬ ਤੁਹਾਡੇ ਅਹੁਦੇਦਾਰਾਂ ਤੋਂ ਵੱਧ ਗੁੰਡਾਗਰਦੀ ਕਿੰਨੇ ਕੀਤੀ ਹੈ ਪੰਜਾਬ ਵਿੱਚ? ਭੀਮ ਟਾਂਗ ਦਾ ਕਤਲ ਭੁੱਲ ਗਏ ਤੁਸੀਂ? ਤੁਹਾਡੇ ਸ਼ਿਵ ਲਾਲ ਡੋਡਾ ਨੇ 2 ਨੌਜਵਾਨਾਂ ਦੇ ਹੱਥ ਪੈਰ ਹੀ ਕੱਟਤੇ ਸੀਗੇ, ਫਿਰ ਤੁਸੀਂ ASI ਰਵਿੰਦਰ ਸਿੰਘ ਦਾ ਕਤਲ ਭੁੱਲ ਗਏ? ਵਿਚਾਰਾ ਵਰਦੀ 'ਚ ਸੀ, ਆਪਣੀ ਧੀ ਦੀ ਰੱਖਿਆ ਕਰ ਰਿਹਾ ਸੀ, ਤਾਂ ਤੁਹਾਡੇ ਰਣਜੀਤ ਸਿੰਘ ਰਾਣਾ ਜਨਰਲ ਸੈਕਟਰੀ ਅੰਮ੍ਰਿਤਸਰ ਜੀ, ਠੀਕ ਹੈ, ਦਲ ਨੇ, ਠੀਕ ਹੈ ਮਲਹੋਤਰਾ ਸਾਹਿਬ, ਮਾਰ ਕੇ ਮਾਰਿਆ ਸੀ ਉਹਨੂੰ, ਮਲਹੋਤਰਾ ਸਾਹਿਬ ਠੀਕ ਹੈ, ਲਾਅ ਐਂਡ ਆਰਡਰ ਦੀ ਦੁਹਾਈ ਦਿੰਦੇ ਹੋ। ਔਰ ਦੂਸਰਾ, ਇੱਕ ਮਿੰਟ ਜੀ, ਸਰੀਨ ਸਾਹਿਬ ਦਾ ਵੀ ਜਵਾਬ ਦੇ ਲੈਣ ਦਿਓ ਜੀ। ਜੀ ਜੀ ਦੇ ਦਿਓ। ਸਰੀਨ ਸਾਹਿਬ ਕਹਿੰਦੇ ਕਿ ਜੀ ਅਸੀਂ ਕਾਨੂੰਨੀ ਕਾਰਵਾਈ ਦਾ ਸਵਾਗਤ ਕਰਦੇ ਹਾਂ। ਜਨਾਬ ਤੁਸੀਂ ਕਾਨੂੰਨੀ ਕਾਰਵਾਈ ਦਾ ਸਵਾਗਤ ਨਹੀਂ ਕਰਦੇ, ਤੁਸੀਂ ਬੇਈਮਾਨ ਲੀਡਰਾਂ ਦਾ ਸਵਾਗਤ ਕਰਦੇ ਹੋ। ਜਿਹੜਾ ਬੇਈਮਾਨ ਕਿਤੇ ਫਸਣ ਲੱਗਦਾ ਹੈ ਉਹ ਭਾਜਪਾ ਸ਼ਰਣਮ ਗੱਛਾਮੀ ਹੋ ਜਾਂਦਾ ਹੈ, ਜਾ ਕੇ ਭਾਜਪਾ ਦੀ ਸ਼ਰਣ ਲੈ ਲਓ। ਮਲਹੋਤਰਾ ਜੀ ਫੜ ਲਓ, ਅਸੀਂ ਤਾਂ ਕਹਿੰਦੇ ਨਹੀਂ, ਅਸੀਂ ਕਿਸੇ ਨੂੰ ਸ਼ਰਾਬ ਨਹੀਂ ਦਿੰਦੇ, ਅਸੀਂ ਰਾਤੀ 3 ਵਜੇ ਫੜੇ ਆ, ਤੁਸੀਂ ਉਸ ਨੂੰ 3 ਵਜੇ ਫੜਿਆ। ਠੀਕ ਹੈ ਮਲਹੋਤਰਾ ਸਾਹਿਬ, ਠੀਕ ਹੈ ਮਲਹੋਤਰਾ ਸਾਹਿਬ, ਅਸੀਂ ਰੈਡ ਹੈ ਵੜ ਜਾਂਦੇ, ਠੀਕ ਹੈ ਮਲਹੋਤਰਾ ਸਾਹਿਬ, ਠੀਕ ਹੈ। ਜੀ ਠੀਕ ਹੈ,
ठीक है मल्होत्रा साहब, ठीक है जी जी, ठीक है ठीक है मल्होत्रा साहब, ठीक है ठीक है ठीक है मल्होत्रा साहब, हुण उन्हां तों जवाब लै लईए मल्होत्रा साहब, हुण उन्हां तों जवाब लै लईए मल्होत्रा साहब, जवाब लै लईए उन्हां तों। हाँ जी हाँ जी सरीन साहब तुसीं जवाब दिओ, उस तों बाद टिल्लो साहब तुहाडे कोल आ रहा, केपी शर्मा जी तुहाडे कोल वी आ रहा, थोड़े थोड़े शब्दां दे विच जवाब देईए आपां, थोड़े थोड़े शब्दां च। मल्होत्रा जी शोर मचा के रात हो सकदे, पर इह सैनी आर्मी ट्राली पिछे तुहाडे आर्मी दे इत्थे दी होगी, ਤੁਹਾਡੇ ਰਾਜ 'ਚ ਗਲੀ ਗਲੀ ਸ਼ਰਾਬ ਵਿਕ ਰਹੀ ਹੈ, ਤੁਹਾਡੇ ਰਾਜ 'ਚ ਸ਼ਰਿਆਮ ਦੇ ਜਿਹੜੇ ਗੋਲੀ ਟੌਣਾ ਤੱਕ ਲਾਈਆਂ ਜਾ ਰਹੀਆਂ ਤਲਵਾਰਾਂ ਦੇ ਨਾਲ, ਤੁਗਲ ਕੀ ਪਹਿਲਾਂ ਵੀ ਹੁੰਦਾ ਸੀ ਇਹ ਜਨਾਬ ਗੁੰਡਾਗਰਦੀ ਤੁਸੀਂ ਜਿਹੜੀ ਪੈਦਾ ਕੀਤੀ ਹੈ ਹੁਣ ਨਹੀਂ ਸ਼ੁਰੂ ਹੋਈ 75 ਦੇ ਵਿੱਚ ਜੀ, ਠੀਕ ਹੈ ਲਾਈਆਂ ਜਾ ਰਹੀਆਂ, ਠੀਕ ਆ ਕਿਤਨਾ ਕੱਟੀਆਂ ਜਾ ਰਹੀਆਂ ਇਹ ਦੱਸਦਾ ਤੁਹਾਡੇ ਰਾਜ 'ਚ ਵੀ ਹੁੰਦਾ ਸੀਗਾ, ਤੁਹਾਡੀ ਜਿਹੜੀ ਨਾਮ ਭੁੱਲ ਗਏ शर्मा जी, केपी शर्मा जी, केपी शर्मा जी थोड़े शब्दों में, केपी शर्मा जी थोड़े शब्दों में, सर सुनो सुनो सुन, कोई एक मिनट ठीक है, सरीन साहब ठीक है, ओके ओके ठीक है सर, सुन लो प्लीज। हाँ जी केपी शर्मा जी थोड़े शब्दों में, नवीन जी मैं इन्ने जिम्मेवार और सत्कारयोग को-पैनलिस्टों से उम्मीद नहीं करता भी गड़े कूचे इस तरह लड़ाई करन या डिबेट मच्छी बाजार बनान, कृपा करके डिबेट दा जी जी पंदर लेवल रखी जी, बिल्कुल ये बहुत चंगा नहीं लगता भी असं इस तरह तू तू मैं करिए, तुसी जिम्मेवार बंदे हो सारे, एक दूसरे की सुन लिया करिए आप। मल्होत्रा साहब कहते हैं कि दूध धोता हो जाता जो थोड़े को आ गए वो भी दूध धोते है, मल्होत्रा साहब ਤੁਸੀਂ ਸਾਰੇ ਤੁਸੀਂ ਕਿਹੜਾ ਬਾਹਰੋਂ ਲਿਆਏ ਸੀ, ਕੈਨੇਡਾ ਤੋਂ ਲਿਆਏ ਸੀ ਆਪਣੇ ਐਮਪੀਐਫ ਜਿਹੜੇ ਤੁਹਾਡੇ ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ ਕਿੱਥੋਂ ਬਣੀ ਹੈ, ਆਮ ਆਦਮੀ ਪਾਰਟੀ 'ਚ ਲੋਕ ਕਿੱਥੋਂ ਆਏ ਆ, ਕਾਂਗਰਸ 'ਚੋਂ ਆਏ ਆ, ਬੀਜੇਪੀ 'ਚੋਂ ਆਏ ਆ, ਅਕਾਲੀ ਦਲ 'ਚੋਂ ਆਏ ਆ, ਉਹ ਸਾਰੇ ਜਿਹੜੇ ਆਮ ਲੋਕ। ਮਲਹੋਤਰਾ ਸਾਹਿਬ ਸੁਣ ਲਓ, ਤੁਹਾਡੀ ਇਹ ਪ੍ਰੋਬਲਮ ਹੈ ਮਲਹੋਤਰਾ ਸਾਹਿਬ, ਸੁਣੋ ਤੁਸੀਂ ਜ਼ਿੰਮੇਵਾਰ ਬੰਦੇ ਹੋ, ਮੈਂ ਪਹਿਲਾਂ ਕਹਿ ਕੇ ਹਟਿਆ ਜੇ ਆਪਾਂ ਤੂੰ ਤੂੰ ਮੈਂ ਹੀ ਕਰਨੀਆਂ ਫਿਰ ਤਾਂ ਬਹੁਤ ਵਧੀਆ ਕਰਦੀ, बीजेपी तो आए सी, अकाली दल तो आए सी, तुसी किसे बाहरले देश तो नहीं सी लियाए, तुसी रवायती पार्टियां रवायती पार्टियां कहंदे हो, इन्हां पार्टियां जो थोड़े कोल आए आ और जिहड़े थोड़े कोल आ गए ओह गंगा नहा गए सारे, ਉਹ ਸਾਫ ਹੋ ਗਏ, ਪਾਕ ਸਾਫ ਹੋ ਗਏ ਕਿਉਂਕਿ ਉਹਨਾਂ ਨੇ ਆਮ ਆਦਮੀ ਪਾਰਟੀ ਜੁਆਇਨ ਕਰ ਲਈ। ਮਲਹੋਤਰਾ ਸਾਹਿਬ ਤੁਸੀਂ ਕਹਿੰਦੇ ਹੋ ਪੰਜਾਬ ਵਧੀਆ ਹੈ, ਪੰਜਾਬ ਨਹੀਂ ਵਧੀਆ, ਤੁਸੀਂ ਪੰਜਾਬ ਦੇ ਹਾਲਾਤ ਰੋਜ਼ ਚੈਨਲਾਂ 'ਤੇ ਸੁਣਦੇ ਵੀ ਹੋ, ਤੁਹਾਡੀ ਮਜਬੂਰੀ ਹੈ ਬੋਲਣਾ, ਤੁਹਾਡੀ ਮਜਬੂਰੀ ਹੈ ਸਰਕਾਰ ਦੀ ਵਕਾਲਤ ਕਰਨਾ, ਪਰੰਤੂ ਜੇ ਸਹੀ ਅਰਥਾਂ 'ਚ ਅੱਜ ਮੈਂ ਕਹਾਂ ਕਿ ਪੰਜਾਬ 'ਚ ਜਿੰਨੀ ਗੁੰਡਾਗਰਦੀ ਹੁਣ ਹੋ ਰਹੀ ਹੈ ਇੰਨੀ ਤਾਂ ਹਿਸਟਰੀ 'ਚ ਕਦੀ ਨਹੀਂ ਹੋਈ, ਔਰ ਜਿਹੜੇ ਤੁਸੀਂ ਕਹਿੰਦੇ ਹੋ ਵੀ ਮਿਜ਼ਾਈਲ ਬਾਹਰੋਂ ਆ ਗਏ ਸੀ ਅੰਦਰੋਂ ਆ ਗਏ ਸੀ, ਸਰਕਾਰ ਦਾ ਕੰਮ ਲੋਕਾਂ ਦੇ ਜਾਨ ਔਰ ਮਾਲ ਦੀ ਰਾਖੀ ਕਰਨਾ ਹੈ, ਜੇ ਬਾਹਰੋਂ ਆ ਗਿਆ ਸੀ ਸਟੇਟ ਤੁਹਾਡੀ ਜ਼ਿੰਮੇਵਾਰੀ ਹੈ, ਹੋਮ ਮਿਨਿਸਟਰੀ ਸੀਐਮ ਸਾਹਿਬ ਕੋਲ ਹੈ, ਗੈਂਗਵਾਰ ਸੀਐਮ ਸਾਹਿਬ ਨੇ ਰੋਕਣੀ ਹੈ, ਉਹੀ ਸੀਐਮ ਸਾਹਿਬ ਨੇ ਰੋਕਣੀ ਹੈ ਜਿਹੜੇ ਕਹਿੰਦੇ ਸੀ ਕਿ ਸੀਐਮ ਨੂੰ ਪਤਾ ਹੁੰਦਾ ਕਿੱਥੇ ਕ੍ਰਾਈਮ ਹੁੰਦਾ, ਔਰ ਅੱਜ ਸੀਐਮ ਨੂੰ ਪਤਾ ਹੈ ਕਿ ਨਹੀਂ ਪਤਾ ਮੈਨੂੰ ਦੱਸੋ, ਅੱਜ ਸੀਐਮ ਸਾਹਿਬ ਕਿਉਂ ਚੁੱਪ ਧਰ ਗਏ ਕਿ ਮਰਡਰ ਹੁੰਦੇ ਆ ਚੁੱਪ ਧਰ ਕੇ ਬੈਠ ਜਾਂਦੇ ਹੋ ਤੁਸੀਂ, ਪੰਜਾਬ 'ਚ ਕੋਈ ਦਿਨ ਮੈਨੂੰ ਐਸਾ ਦੱਸੋ ਮਲਹੋਤਰਾ ਸਾਹਿਬ ਜਿੱਦਣ ਗੈਂਗਵਾਰ ਨਾ ਹੁੰਦੀ ਹੋਵੇ, ਕੋਈ ਦਿਨ ਐਸਾ ਦੱਸੋ ਜੇ ਮਰਡਰ ਨਾ, ਤੁਸੀਂ ਪਿਛਲੇ ਕਹਿੰਦੇ ਹੋ ਵੀ ਫਲਾਣੀ ਜਗ੍ਹਾ ਹੋਇਆ ਸੀ ਫਲਾਣੀ ਗਵਰਨਮੈਂਟ ਦੇ ਟਾਈਮ ਹੋਇਆ ਸੀ, ਤੁਸੀਂ ਉਸ ਤੋਂ ਵੱਧ ਬਣਾ ਕੇ ਰਿਕਾਰਡ ਕਾਇਮ ਕਰਨਾ ਪੰਜਾਬ ਦੇ ਲੋਕਾਂ 'ਚ, ਤੁਸੀਂ ਪੰਜਾਬ ਨੂੰ ਇਨਸਾਫ ਇਸ ਤਰ੍ਹਾਂ ਦੇ ਰਹੇ ਹੋ ਕਿ ਪਹਿਲਾਂ ਵੀ ਹੋਏ ਸੀ ਇਸ ਕਰਕੇ ਹੁਣ ਵੀ ਹੋਣਗੇ, ਤੁਹਾਡੀ ਕੀ ਜ਼ਿੰਮੇਵਾਰੀ ਹੈ, ਤੁਹਾਨੂੰ ਲੋਕਾਂ ਨੇ 90 ਸੀਟਾਂ ਦਿੱਤੀਆਂ, ਤੁਸੀਂ ਕਰਪਸ਼ਨ ਦੀ ਗੱਲ ਕਰਦੇ ਹੋ, ਤੁਸੀਂ ਅੱਜ ਤੱਕ ਮਿਨਿਸਟਰੀ ਨਹੀਂ ਪੂਰੀ ਬਣਾ ਸਕੇ ਮਲਹੋਤਰਾ ਸਾਹਿਬ, ਮਿਨਿਸਟਰੀ 90ਾਂ 'ਚੋਂ ਤੁਸੀਂ ਮਿਨਿਸਟਰੀ ਪੂਰੀ ਨਹੀਂ ਬਣਾ ਸਕੇ, ਔਰ ਜਿਹੜੇ ਬਣਾਏ ਆ ਉਹਨਾਂ ਤੇ ਸ਼ੱਕ ਹੈ 24 ਘੰਟੇ ਵੀ ਪਤਾ ਨਹੀਂ ਕੌਣ ਕਰਪਸ਼ਨ ਕਰਦਾ, ਕਹਿੰਦੇ ਟ੍ਰੈਪ ਲਾਣੇ ਪੈ ਰਹੇ ਆ, ਮੰਤਰੀ ਸਸਪੈਂਡ ਕਰਨੇ ਪੈ ਰਹੇ ਆ ਕਰਪਸ਼ਨ ਦੇ ਕੇਸ 'ਚ, ਇਹ ਬੜਾ ਪੰਜਾਬ ਵਾਸਤੇ ਹਾਸੋਹੀਣੀ ਸਥਿਤੀ ਹੈ ਕਿ ਉਸੇ ਮਿਨਿਸਟਰ ਵਾਸਤੇ ਉਸੇ ਹੈਲਥ ਮਿਨਿਸਟਰ ਵਾਸਤੇ ਤੁਸੀਂ ਕਹਿੰਦੇ ਸੀ ਵੀ ਪੂਰੇ ਹਸਪਤਾਲਾਂ ਦਾ ਸੁਧਾਰ ਹੋ ਗਿਆ, ਬਹੁਤ ਵਧੀਆ ਕੰਮ ਹੈਲਥ ਮਿਨਿਸਟਰ ਨੇ ਕਰਤਾ, ਇੱਕਦਮ ਉਹ ਕਰਪਟ ਹੋ ਗਿਆ, ਹੁਣ ਪਤਾ ਨਹੀਂ ਅਗਲੀ ਵਾਰੀ ਕਿਹਦੀ ਹੈ, ਜਿਹੜਾ ਤੁਹਾਡੀ ਨਹੀਂ ਮੰਨੇਗਾ ਉਹ ਕਰਪਟ ਹੋ ਜਾਏਗਾ, ਮੈਂ ਪਹਿਲਾਂ ਵੀ ਕਿਹਾ ਵੀ ਕਰਪਸ਼ਨ ਇਹ ਇਸ਼ੂ ਨਹੀਂ ਹੈ, ਕਰਪਸ਼ਨ ਨੂੰ ਮੈਰਿਟ ਤੇ ਡਿਸਾਈਡ ਕਰੋ, ਕੋਰਟਾਂ ਨੇ ਡਿਸਾਈਡ ਕਰਨਾ ਹੈ, ਤੁਸੀਂ ਡਿਸਾਈਡ ਨਹੀਂ ਕਰਨਾ ਕਿ ਕੌਣ ਕਰਪਟ ਹੈ ਕੌਣ ਨਹੀਂ ਹੈ ਜੀ, ਠੀਕ ਹੈ ਟਿੱਲੋ ਸਾਹਿਬ, ਟਿੱਲੋ ਸਾਹਿਬ ਇਹ ਦੇਖੋ ਨਵੀਨ ਜੀ, ਮੇਰੇ ਸਤਿਕਾਰਯੋਗ ਆਰਪੀਐਸ ਮਲਹੋਤਰਾ ਜੀ ਨੇ ਗੱਲ ਕਹੀ, ਉਹਦੇ ਵਿੱਚ ਇੱਕ ਅਹਿਮ ਗੱਲ ਸੀ ਬੀਐਸਐਫ ਦੀ ਗੱਲ ਇਹਨਾਂ ਨੇ ਕੀਤੀ,
ਤੇ ਮੈਨੂੰ ਯਾਦ ਹੈ ਅਕਾਲੀਆਂ ਟਾਈਮ ਇੱਕ ਅਕਾਲੀ ਸਰਕਾਰ ਵੇਲੇ ਇੱਕ ਗੱਲ ਪ੍ਰਚਲਿਤ ਹੋਈ ਸੀ ਕਿ ਨਸ਼ਾ ਵਕਾਉਂਦੇ ਆਰਡਰ ਤੇ ਤੇ ਧਰਨਾ ਦਿੰਦੇ ਬਾਰਡਰ ਤੇ ਜਦੋਂ ਅਕਾਲੀ ਦਲ ਨੇ ਬੀਐਸਐਫ ਤੇ ਧਰਨਾ ਦੇਣ ਚਲ ਗਏ ਸੀ ਅਕਾਲੀ ਦਲ ਜਦੋਂ ਸੈਂਟਰ ਵਿੱਚ ਭਾਜਪਾ ਸਰਕਾਰ ਵੀ ਸੀ ਉੱਥੇ ਹੀ ਮੈਂ ਇਹਨਾਂ ਨੂੰ ਗੱਲ ਕਵਾਂ ਬਈ ਹੱਦ ਆ ਯਾਰ ਆਰਪੀਐਸ ਜੀ ਤੁਸੀਂ ਬੜੇ ਸੂਝਵਾਨ ਆਗੂ ਹੋ ਕਿ ਬਾਰਡਰ ਤੋਂ ਪਾਰ ਕਰਕੇ ਉਹ ਰਾਕਟ ਲਾਂਚਰ ਮੋਹਾਲੀ ਪਹੁੰਚ ਗਿਆ ਤੇ ਤੁਸੀਂ ਉਹਦੀ ਸਾਰੀ ਜ਼ਿੰਮੇਵਾਰੀ ਸਾਰੀ ਬੀਐਸਐਫ ਤੇ ਪਾਈ ਜਾ ਰਹੇ ਹੋ ਹੋਮ ਮਿਨਿਸਟਰੀ ਕਿੱਥੇ ਹੈ ਤੁਹਾਡੀ ਇੰਟੈਲੀਜੈਂਟ ਕਿੱਥੇ ਹੈ ਇੰਟੈਲੀਜੈਂਸੀ ਕਿੱਥੇ ਹੈ ਸੀਆਈਡੀ ਕਿੱਥੇ ਹੈ ਡੀਆਈਜੀ ਬਾਰਡਰ ਰੇਂਜ ਕਿੱਥੇ ਆ ਸਮੁੱਚੇ ਜਿੰਨੇ ਤੁਹਾਡੇ ਐਸਐਸਪੀ ਨੇ ਉਹਨਾਂ ਦੀ ਕੋਈ ਜਵਾਬਦੇਹੀ ਨਹੀਂ ਕੀ ਹੋਮ ਮਿਨਿਸਟਰੀ ਦੀ ਜਵਾਬਦੇਹੀ ਨਹੀਂ ਬਣਦੀ ਏਦਾਂ ਅਗਰ ਅਸੀਂ ਪੱਲੇ ਝਾੜਾਂਗੇ ਤਾਂ ਕਿਸ ਤਰ੍ਹਾਂ ਬਣੇਗਾ ਤੁਸੀਂ ਉਹੀ ਹੋ ਜਿਹੜੇ ਮੈਨੂੰ ਹਾਲੇ ਵੀ ਯਾਦ ਹੈ ਜਿਸ ਦਿਨ ਕਵਰ ਵਿਜੇ ਪ੍ਰਤਾਪ ਨੂੰ ਇੱਥੇ ਸ਼ਾਮਿਲ ਕਰਨਾ ਸੀ ਇਹਨਾਂ ਨੇ ਅੰਮ੍ਰਿਤਸਰ ਅਰਵਿੰਦ ਕੇਜਰੀਵਾਲ ਜੀ ਦੀ ਫੇਰੀ ਤੇ ਇਹਨਾਂ ਬਿਆਨ ਦਿੱਤਾ ਸੀ ਕਿ ਮੁੱਖ ਮੰਤਰੀ ਚਾਹੇ ਤਾਂ ਪੰਜਾਬ ਵਿੱਚ ਪੱਤਾ ਵੀ ਨਹੀਂ ਹਿੱਲ ਸਕਦਾ ਕਿ ਮੁੱਖ ਮੰਤਰੀ ਨੂੰ ਚੋਰ ਦਾ ਵੀ ਪਤਾ ਹੁੰਦਾ ਹੈ ਕਿੱਥੇ ਆ ਤੇ ਸਿਪਾਹੀ ਦਾ ਵੀ ਪਤਾ ਹੁੰਦਾ ਕਿ ਕਿੱਥੇ ਆ ਕਿਸੇ ਨੂੰ ਵੀ ਕਾਬੂ ਕਰਾ ਸਕਦਾ ਅੱਜ ਕੀ ਹੋ ਗਿਆ ਕਿੱਥੇ ਗਏ 30,000 ਕਰੋੜ ਜਿਹੜਾ ਕੇਜਰੀਵਾਲ ਜੀ ਕਹਿੰਦੇ ਸੀ ਕਿ ਮੇਰੇ ਤੋਂ ਬਲੂ ਪ੍ਰਿੰਟ ਤਿਆਰ ਹੈ 6 ਮਹੀਨਿਆਂ 'ਚ ਕੱਢ ਲਿਆਵਾਂਗੇ ਇੱਕ ਹੋਰ ਗੱਲ ਕਵਾਂ ਆਰਪੀਐਸ ਜੀ ਨੇ ਗੱਲ ਕਹੀ ਕਿ ਨੌਜਵਾਨ ਬੇਰੁਜ਼ਗਾਰ ਨੇ ਬੇਰੁਜ਼ਗਾਰੀ ਫੜਾਈ ਅਸੀਂ ਉਸ ਕਰਕੇ ਆਰਪੀਐਸ ਜੀ ਮੈਂ ਪਿਛਲੇ ਦਿਨੀ ਤੁਹਾਡੇ ਸੀਐਮ ਸਾਹਿਬ ਨੂੰ ਵੀ ਚਿੱਠੀ ਲਿਖੀ ਸੀ ਕਿ ਸਾਡੀ ਸਰਕਾਰ ਸਮੇਂ ਤੁਸੀਂ ਸਰਕਾਰ ਦੇ ਨੁਮਾਇੰਦੇ ਹੋ ਮੈਂ ਤੁਹਾਡੇ ਤੋਂ ਆਸ ਕਰਦਾ ਤੁਸੀਂ ਗੱਲ ਚੱਕੋਗੇ ਸਾਡੀ ਸਰਕਾਰ ਸਮੇਂ 4,500 ਕੌਂਸਟੇਬਲ ਜਿਹੜੇ ਵਿਚਾਰੇ ਸਭ ਟੈਸਟ ਕੰਪਲੀਟ ਕਰਕੇ ਪ੍ਰੋਸੀਜਰ ਕੰਪਲੀਟ ਕਰਕੇ ਉਹਨਾਂ ਨੂੰ ਨਾਮ ਉਹਨਾਂ ਦੀ ਲਿਸਟ 'ਚ ਆ ਚੁੱਕੇ ਨੇ ਬਸ ਉਹਨਾਂ ਨੂੰ ਅਲੋਟਮੈਂਟ ਲੈਟਰ ਦੇਣੀ ਹੈ ਸੀਐਮ ਸਾਹਿਬ ਕੋਲੋਂ 3 ਮਹੀਨੇ ਉਹ ਲੈਟਰ ਦੇਣ ਦਾ ਟਾਈਮ ਹੀ ਨਹੀਂ ਉਹ ਵਿਚਾਰੇ ਧਰਨੇ ਲਾਉਂਦੇ ਨੇ ਕਦੀ ਕਿਤੇ ਜਾਂਦੇ ਨੇ ਉਹਨਾਂ ਦੀਆਂ ਉਮਰਾਂ ਲੱਗ ਰਹੀਆਂ ਕਈ ਮੁੰਡਿਆਂ ਦੀਆਂ ਆਰਪੀਐਸ ਜੀ ਰਿਸ਼ਤੇ ਹੋਣ ਵਾਲੇ ਨੇ ਰਿਸ਼ਤੇ ਅਟਕੇ ਪਏ ਵਿਚਾਰਿਆਂ ਦੇ ਮੇਰੀ ਹੱਥ ਬੰਨ ਕੇ ਇੱਕੋ ਬੇਨਤੀ ਉਹਨਾਂ ਨੂੰ ਇਸ ਤੋਂ ਅੱਗੇ ਗੱਲ ਕਰ ਲੈਂਦੇ ਹੋ ਜੀ 1,026 ਪਟਵਾਰੀ ਨਵੀਨ ਜੀ ਜਿਹੜੇ ਕੰਪਲੀਟ ਹੋ ਗਏ ਸੀਐਮ ਸਾਹਿਬ ਨੂੰ ਅਸੀਂ ਬੜੀ ਵਾਰ ਬੇਨਤੀ ਕੀਤੀ ਕਿ ਪ੍ਰੋਸੀਜਰ ਕੰਪਲੀਟ ਹੈ ਹੋਇਆ ਉਲਟਾ 1766 ਪਟਵਾਰੀ ਪੁਰਾਣੇ 1 ਸਾਲ ਲਈ ਉਹਨਾਂ ਨੂੰ ਐਕਸਟੈਂਸ਼ਨ ਦਿੱਤਾ ਬਟ ਜਿੰਨਾਂ ਵੀਰਾਂ ਨੇ ਭੈਣਾਂ ਨੇ ਟੈਸਟ ਕਲੀਅਰ ਕੀਤੇ 4-4 ਸਾਲ ਮਿਹਨਤਾਂ ਕੀਤੀਆਂ ਉਹਨਾਂ ਨੂੰ ਤੁਸੀਂ ਲੈਟਰ ਪੈਡ ਨਹੀਂ ਦਿੱਤੇ ਸਭ ਤੋਂ ਇੱਕ ਹੋਰ ਗੱਲ ਆਰਪੀਐਸ ਜੀ ਮੈਂ ਤੁਹਾਨੂੰ ਦੱਸਾਂ ਕਿ ਤੁਸੀਂ ਮਸ਼ਹੂਰੀ ਕੀਤੀ ਸੀ 424 ਜਣਿਆਂ ਦੀ ਸਿਕਿਉਰਿਟੀ ਵਾਪਸ ਲੈ ਕੇ ਤੇ ਅੱਜ ਬਿਆਨ ਆਉਂਦਾ ਹੈ ਕਿ ਹੁਣ ਉਹ ਸਾਕਾ ਨੀਲਾ ਤਾਰਾ ਦੀ ਬਰਸੀ ਲੰਘ ਗਈ ਹੈ ਤੇ ਸਾਰਿਆਂ ਨੂੰ ਸਿਕਿਉਰਿਟੀ ਵਾਪਸ ਦਿੱਤੀ ਜਾਊਗੀ ਉਹ ਹੱਦ ਹੋ ਗਈ ਯਾਰ ਲੋਕਾਂ ਦਾ ਵਿਰੋਧ ਵੇਖ ਕੇ ਉਹ ਇੱਕ ਗੱਲ ਸੀ ਕਿ ਗੰਢੇ ਵੀ ਖਾਣੇ ਡੰਡੇ ਵੀ ਖਾਣੇ ਤੇ ਫਿਰ ਤੁਸੀਂ ਗੱਲ ਤੇ ਵਾਪਸ ਆਉਂਦੇ ਨੇ ਹੁਣ ਸਾਡਾ ਇੱਕ ਮਾਵਾਂ ਦਾ ਪੁੱਤ ਸਿੱਧੂ ਮੂਸੇਵਾਲਾ ਚਲਾ ਗਿਆ ਤਾਂ ਮੈਨੂੰ ਤਾਂ ਫਿਰ ਆਰਪੀਐਸ ਜੀ ਇਹੀ ਗੱਲ ਯਾਦ ਆਉਂਦੀ ਹੈ ਕਿ ਆਪ ਇਸ ਕਦਰ ਆਵਾਮ ਪੇ ਅਹਿਸਾਨ ਕਰਤੇ ਹੋ ਪਹਿਲੇ ਆਂਖੇ ਛੀਨ ਲੈਤੇ ਹੋ ਔਰ ਫਿਰ ਚਸ਼ਮੇ ਦਾਨ ਕਰਤੇ ਹੋ ਫਿਰ ਚਸ਼ਮੇ ਦਾਨ ਕਰਤੇ ਹੋ ਬਸ ਇਹੀ ਗੱਲ ਮੈਂ ਤੁਹਾਡੇ ਲਈ ਕਹੂੰਗਾ ਕਿ ਸੰਗਰੂਰ ਚੋਣ ਦੇਖਦੇ ਤੁਸੀਂ ਮਿੱਠੇ ਪੋਚੇ ਲਾ ਰਹੇ ਬਟ ਗੱਲ ਬਣਦੀ ਦਿਖਦੀ ਨਹੀਂ ਕਿਤੇ ਜੀ ਠੀਕ ਹੈ ਮਲਹੋਤਰਾ ਸਾਹਿਬ ਤੁਸੀਂ ਸਾਰਿਆਂ ਦੇ ਜਵਾਬ ਦੇਣੇ ਮੈਂ ਤੁਹਾਡੇ ਕੋਲ ਆਵਾਂਗਾ ਛੋਟਾ ਜਿਹਾ ਇੱਕ ਸਵਾਲ ਸਰੀਨ ਸਾਹਿਬ ਦਾ ਵੀ ਲੈ ਲਈਏ ਜਾਂਦੇ ਜਾਂਦੇ ਹਾਂਜੀ ਸਰੀਨ ਸਾਹਿਬ ਜੀ ਜੀ ਨਵੀਨ ਜੀ ਮੈਂ ਥੋੜੇ ਸ਼ਬਦਾਂ 'ਚ ਕਹਿਣਾ ਚਾਹੁੰਦਾ ਹੈ ਮੇਰੇ ਮਲਹੋਤਰਾ ਜੀ ਬਹੁਤ ਸਤਿਕਾਰਯੋਗ ਨੇ ਗੁੱਸਾ ਜੇ ਲੱਗਦਾ ਹੈ ਉਹਦੇ ਲਈ ਮਾਫੀ ਮੰਗਦਾ ਹੈ ਇਹ ਕਹਿੰਦੇ ਆ ਕਿ ਜੀ ਉੱਥੋਂ ਆਉਂਦਾ ਹੈ ਹੁਣ ਦੇਖੋ ਇੱਕ ਪਹਿਲਾਂ ਚੁਣਾਵਾਂ ਤੋਂ ਪਹਿਲਾਂ ਕਹਿੰਦੇ ਸੀ ਸਾਡਾ ਰੋਡ ਮੈਪ ਤਿਆਰ ਹੈ ਸਾਡੇ ਕੋਲ ਗ੍ਰੀਨ ਪੈਨ ਹੈ ਹੁਣ ਦੇਖੋ ਹਰ ਰੋਜ਼ ਡਰੱਗ ਨਾਲ 70 ਦੇ ਕਰੀਬ ਨੌਜਵਾਨ ਮਰ ਗਏ ਉਹ ਕਿਹਦਾ ਕਸੂਰ ਹੈ ਗਲੀ ਗਲੀ ਨਸ਼ਾ ਵਿਕ ਰਿਹਾ ਤੇ ਨੌਜਵਾਨ ਮਰ ਰਿਹਾ ਇਹ ਕਹਿੰਦੇ ਸੀ ਬਰਗਾੜੀ ਬਰਗਾੜੀ ਕਾਂਡ ਤੇ ਜਿਹੜੇ ਦੋਸ਼ੀ ਸੀ ਇਹ ਕਹਿੰਦੇ ਸੀ ਅਸੀਂ ਆਂਦੇ ਸਾਰ ਹੀ ਕੁੰਵਰ ਵਿਜੇ ਪ੍ਰਤਾਪ ਜੀ ਸਾਡੇ ਨਾਲ ਹੈ ਤੇ ਅਸੀਂ ਤੁਰੰਤ ਫੜ ਲੈਣੇ ਹੁਣ ਕੁੰਵਰ ਵਿਜੇ ਪ੍ਰਤਾਪ ਸਿੰਘ ਜੀ ਦੀ ਫਾਈਲ ਕਿੱਥੇ ਹੁਣ ਤਾਂ ਕੁੰਵਰ ਵਿਜੇ ਪ੍ਰਤਾਪ ਸਿੰਘ ਜੀ ਆਪ ਚਿੱਠੀ ਸਰਕਾਰ ਨੂੰ ਲਿਖਦੇ ਪਏ ਹੈ ਕਿ ਤੁਸੀਂ ਕੇਸ ਕਮਜ਼ੋਰ ਕਰਦੇ ਪਏ ਹੋ ਇਹ ਟੀਚਰਾਂ ਦੀ ਗੱਲ ਕਰਦੇ ਸੀ ਇਹ ਇੰਪਲਾਈ ਹੈਲਥ ਪੀਆਰਟੀਸੀ ਸਾਰੇ ਸਰਕਾਰੀ ਮੁਲਾਜ਼ਮ ਤਹਿਸੀਲਦਾਰ ਤੱਕ ਹੜਤਾਲਾਂ ਤੇ ਹੈ ਲੋਕੀ ਆਪਣੇ ਕੰਮਾਂ ਲਈ ਤਰਸ ਰਹੇ ਹੈ ਇਹ ਕਹਿੰਦੇ ਸੀਗੇ ਲੇਡੀਜ਼ ਨੂੰ ਅਸੀਂ ਪੈਂਦੇ ਸੱਟੇ 1,000 ਰੁਪਿਆ ਸ਼ੁਰੂ ਕਰ ਦਿਆਂਗੇ ਦੇਣਾ ਅੱਜ ਉਹ ਲੇਡੀਜ਼ ਦਾ 1,000 ਰੁਪਿਆ ਕਿੱਥੇ ਗਿਆ ਹੁਣ ਇਹਨਾਂ ਨੂੰ ਲੱਗਦਾ ਬਜਟ ਨਹੀਂ ਹੈਗਾ ਜੀ ਹੁਣ ਸਾਡੇ ਕੋਲ ਪੈਸੇ ਨਹੀਂ ਹੈਗੇ 8,000 ਕਰੋੜ ਦਾ 2 ਮਹੀਨਿਆਂ 'ਚ ਕਰਜ਼ਾ ਲੈ ਲਿਆ ਇਹ ਤਾਂ ਜਿਹੜੇ ਪੁਰਾਣੀਆਂ ਸਰਕਾਰਾਂ ਤੇ ਆਰੋਪ ਲਾਉਂਦੇ ਸੀ ਜੇ ਇਹਨਾਂ ਦਾ ਸਭ ਕੁਝ ਬੈਨੀਫਿਟ ਸੀਗਾ ਤੇ ਫਿਰ ਕਰਜ਼ਾ ਕਿਉਂ ਲੈ ਲਿਆ ਮਲਹੋਤਰਾ ਸਾਹਿਬ
जी देखो साढ़े सत्कारयोग पहला के पी शर्मा जी कह रहे थे कि तुसी भी दूसरिया पार्टियां तो बंदे लिते हैं सर, बड़े सोच समझ के लिते हैं, बहुत सिलेक्टिव बंदे लिते हैं, जेडे ईमानदार बंदे सीगे जिन्हां नूं बेईमान पार्टियां ने खुंजे लाया पिया सीगा सिर्फ उन्हां नूं लिता, उन्हां दी बैकग्राउंड देख के लिता, असीं किसी बेईमान बंदे नूं लिता प्लीज किन्ने तो फिर भी केसेस तुहाडी सरकारां ने बहुत किते हैं झूठे, ठीक है सर जी कैंसल कर दिओ। हां मेरे ते भी एक झूठा केस कीता होया, मेरे ते भी कीता होया, बाद च 3 महीने बाद ही क्लीन चिट देती सी मैनू, ठीक है जी। फिर मिसाइल जेड़ी है जे वो बॉर्डर ते आंदी है ते जनाब जेड़ा बॉर्डर ते बैठा है जिदी जिम्मेवारी है बॉर्डर ते राखी करना उसी ते ही को सवाल उठेगा ना। चली गली च नशा किदे नाल आ रहा है जनाब, तू तुहाडी देन है जनाब तुहाडी मेहरबानी सरकार नहीं जी जी श्री साहब नोट करो ताडे कोल आऊंगा मैं श्री साहब तुसी नोट करो। हां जी 10 साल कांग्रेस दी सरकार रही है ओदी मेहरबानी है। और जेड़ा तुसी कह रहे सी कि 1000 रुपया लेडीज दे लई जनाब जदों घर ही खाली होए जे भी खाली कर गए हो तुसी ते जदों थोड़ा समा ता लगदा ना जे तुसी वादा क्यों जिस तरह ਕੀਤਾ ਪੂਰਾ ਕਰਾਂਗੇ ਤੁਸੀਂ ਤੁਹਾਡੇ ਕੋਲ ਕਿਆ ਰਹੇ ਤੇ 30000 ਕਰੋੜ ਕਿੱਥੇ ਹੈ 28 ਚੋਂ ਜਨਾਬ ਰਾਜੀ ਰੇਤ ਮਾਫੀਆ ਚੋਂ 1 ਮਿੰਟ ਰੇਤ ਮਾਫੀਆ ਚੋਂ 30000 ਕਰੋੜ ਕਿੱਥੇ ਰੇਤ 4000 5000 ਸਭ ਕੁਝ ਆਏਗਾ ਜਨਾਬ ਸਾਲ ਦਾ ਪੂਰਾ ਹੋਣ ਦਿਓ ਨਾ ਇੱਕਦਮ ਤਾਂ ਪੈਸਾ ਨਹੀਂ ਆ ਜਾਂਦਾ ਜਿਹੜਾ ਟੈਕਸ ਵੀ ਲੱਗਦੇ ਆ ਜਦੋਂ ਵਾਅਦੇ ਉਹਨਾਂ ਦੀ ਕਰਕੇ ਆਉਂਦਾ ਪੈਸਾ ਕੇਜਰੀਵਾਲ ਜੀ ਕਹਿੰਦੇ ਜੀ ਠੀਕ ਹੈ ਵਾਅਦਾ ਤਾਂ ਪਹਿਲੇ ਤਾਂ ਕੀਤਾ 8000 ਸਭ ਕੁਝ ਮਿਲੇਗਾ किसान दुख प्रगट कर रहे हो जनाब 750 किसान शहीदियां पा गए ਦਿੱਲੀ ਦੇ ਬਾਰਡਰ ਤੇ ਉਦੋਂ ਤਾਂ ਤੁਸੀਂ ਬੋਲੇ ਨਹੀਂ ਉਦੋਂ ਤਾਂ ਤੁਸੀਂ ਆਪਣੀ ਵਡਿਆਈ ਕਰਨ ਲੱਗ ਗਏ ਕਿ ਸ਼ਾਇਦ ਸਾਡੀ ਤਪੱਸਿਆ ਵਿੱਚ ਕੋਈ ਕਮੀ ਰਹਿ ਗਈ ਹੋਣੀ ਤੁਹਾਡਾ ਪ੍ਰਧਾਨ ਮੰਤਰੀ ਇਹ ਕਹਿੰਦਾ ਸੀ 700 ਬੰਦਿਆਂ ਨੂੰ ਸ਼ਹੀਦ ਕਰਕੇ ਇਹ ਤੁਸੀਂ ਕਿਸਾਨਾਂ ਦੀ ਮਦਦ ਕਰਦੇ ਹੋ ਬਾਕੀ ਆਪਾਂ ਆ ਜਾਈਏ ਕਾਂਗਰਸ ਦੇ ਪ੍ਰਵਕਤਾ ਨੌਕਰੀਆਂ ਦਾ ਜਵਾਬ ਦੇ ਦਿਓ ਕਿਰਪਾ ਹਾਂਜੀ ਆ ਤੁਹਾਡੇ ਹੀ ਸਵਾਲ ਤੇ ਆ ਰਹੇ ਨੌਜਵਾਨਾਂ ਦੀ ਜ਼ਿੰਦਗੀ ਦੀ ਗੱਲ ਹੈ ਤੁਹਾਡੇ ਤੋਂ ਸਾਨੂੰ ਬੜੀ ਅਪੇਕਸ਼ਾ ਇੱਕ ਮਿੰਟ ਹੁਣ ਸੁਣ ਲਓ ਤੁਸੀਂ 5 ਸਾਲ ਤੱਕ ਕਿਸੇ ਨੂੰ ਕੁਝ ਦਿੱਤਾ ਨਹੀਂ ਤਿੰਨ ਰਾਜ ਦੇ ਮਾਰੇ ਧੀਆਂ ਭੈਣਾਂ ਦੀਆਂ ਚੁੰਨੀਆਂ ਰੋਲੀਆਂ ਤੁਸੀਂ ਹੈ ਤੇ ਹੁਣ ਆ ਕੇ 3 ਮਹੀਨੇ ਵਿੱਚ ਹੀ ਤੁਸੀਂ ਰੋਲਾ ਪਾਉਣ ਲੱਗੇ ਹੋ 25000 ਨੌਕਰੀਆਂ ਕੱਢਤੀਆਂ ਹੈਗੀਆਂ ਨੌਕਰੀ ਪੁਰਾਣੇ ਪਾਸ ਕਰ ਚੁੱਕੇ ਨੇ ਪਾਸ ਕਰ ਚੁੱਕੇ ਨੇ ਪਾਸ ਕਰ ਸਰਟੀਫਿਕੇਟ ਦੇਣੇ ਨੇ ਤੁਹਾਡੀਆਂ ਸਰਕਾਰਾਂ ਬੇਈਮਾਨ ਸੀ ਸਰਟੀਫਿਕੇਟ ਦੇਣੇ ਨੇ ਤੁਸੀਂ ਅਸੀਂ ਪਾਸ ਕਰਵਾਤਾ ਉਹ ਇਹ ਕਹਿ ਰਹੇ ਦੇਖਾਂਗੇ ਹੋਏਗਾ ਉਹਨਾਂ ਨੇ ਪਾਸ ਕਰਤੇ ਟੈਸਟ ਤੁਸੀਂ ਕਹਿ ਰਹੇ ਦੇਖਾਂਗੇ ਔਰ ਰਿਕਾਰਡ ਹੈ ਹੱਦ ਕਰ ਰਹੇ ਆਰਪੀਐਸ ਜੀ ਤੁਸੀਂ ਹੱਦ ਕਰ ਰਹੇ ਹੋ ਕਰ ਜਾਂਦੇ ਨਾ ਯਾਰ ਹੱਦ ਕਰ ਰਹੇ ਤੁਸੀਂ ਕਹਿ ਰਹੇ ਦੇਖਾਂਗੇ ਬੱਚਿਆਂ ਟੈਸਟ ਕਲੀਅਰ ਹੈ ਤਾਂ ਇੰਟਰਵਿਊ ਕਲੀਅਰ ਕੀਤੀ ਤੁਸੀਂ ਕਹਿ ਰਹੇ ਦੇਖਾਂਗੇ ਲੋਕ ਤੁਹਾਨੂੰ ਦੇਖਣਗੇ ਸੰਗਰਾਜ ਇੱਕ ਮਿੰਟ ਸੁਣ ਲਓ ਮਲੋਤਰਾ ਸਾਹਿਬ ਜੀ ਜੀ ਰਾਜ ਸਾਹਿਬ ਜਵਾਬ ਲੈ ਲਓ ਹੁਣ ਤੁਹਾਨੂੰ ਬੱਚਿਆਂ ਤੇ ਤਰਸ ਆ ਰਿਹਾ ਹੈ 5 ਸਾਲ ਤੁਸੀਂ ਬੱਚਿਆਂ ਨੂੰ ਡੰਡੇ ਮਾਰਦੇ ਰਹੇ ਹੋ ਕੋਈ ਗੱਲ ਨਹੀਂ ਉਹਨਾਂ ਨੂੰ ਵੀ ਇਨਸਾਫ ਮਿਲੇਗਾ ਤੁਸੀਂ ਤੇ ਮਰਵਾ ਦੇ ਸਰਕਾਰ ਤੁਸੀਂ ਮਰਵਾ ਰਹੇ ਹੋ ਉਹ ਮਰਵਾ ਰਹੇ ਸਿਕਿਉਰਿਟੀ ਵਾਪਸ ਲੈ ਕੇ ਗੋਲੀਆਂ ਮਰਵਾ ਰਹੇ ਸ਼ਰੇਆਮ ਉਹ ਜਨਾਬ ਕੋਈ ਗੈਂਗਵਾਰ ਹੋ ਰਹੀ ਹੈ ਕੋਲ ਪੜਿਆ ਨਹੀਂ ਕੋਈ ਗੈਂਗਵਾਰ ਸਿੱਧੂ ਮੂਸੇਵਾਲਾ ਜੀ ਕਿਸ ਗੈਂਗ ਨਾਲ ਸੰਬੰਧ ਰੱਖਦੇ ਸਨ ਤੁਸੀਂ ਦੱਸੋ ਇਹ ਆਪਣੇ ਸ਼ਬਦ ਵਾਪਸ ਲੈ ਸਾਡੇ ਪਾਰਟੀ ਦੇ ਗੈਂਗਵਾਰ ਹੀ ਹੈ ਕਿਸ ਪਾਰਟੀ ਨਾਲ ਸੰਬੰਧ ਰੱਖਦੇ ਹੋ ਤੁਸੀਂ ਦੱਸੋ ਬਿਲਕੁਲ ਮਲੋਤਰਾ ਸਾਹਿਬ ਕਰਨ ਤੇ ਇਹ ਸ਼ਬਦ ਵਾਪਸ ਲੈ ਜਾਣ ਉਹਨਾਂ ਦੇ ਮਾਤਾ ਪਿਤਾ ਕੋਲ ਪਹੁੰਚੋ ਉਹਨਾਂ ਦੇ ਮਾਤਾ ਪਿਤਾ ਨਾਲ ਨਹੀਂ ਲੈ ਕੇ ਗਿਆ ਹੱਦ ਕਰਦੇ ਹੋ ਤੁਸੀਂ ਹੱਦ ਕਰ ਦਿਓ ਕਾਰ ਕਰ ਨਹੀਂ ਹੋ ਕੇ ਦੱਸ ਰਹੇ ਤੁਸੀਂ ਗੈਂਗਸਟਰ ਦੱਸ ਰਹੇ ਹੋ ਤੁਸੀਂ ਗੈਂਗਵਾਰ ਕਿੱਦਾਂ ਕਹਿ ਰਹੇ ਹੋ ਅਕਾਲੀ ਕਿਸ ਤਰ੍ਹਾਂ ਗੈਂਗਵਾਰ ਕਹਿ ਰਹੇ ਹੋ ਤੁਸੀਂ ਕਿਸ ਤਰ੍ਹਾਂ ਗੈਂਗਵਾਰ ਕਰ ਰਹੇ ਹੋ ਠੀਕ ਹੈ ਢਿੱਲੋ ਸਾਹਿਬ ਕੋਈ ਉਹ ਕਿਸ ਗੈਂਗ ਦੇ ਸਨ ਇਹ ਆਪਣੇ ਸ਼ਬਦ ਵਾਪਸ ਲੈ ਅਸੀਂ ਉਹਨਾਂ ਨੂੰ ਗੈਂਗਸਟਰ ਨਹੀਂ ਕਹਿੰਦੇ ਜੀਪੀ ਨੇ ਉਹਦਾ ਸ਼ਬਦ ਵਾਪਸ ਲੈ ਤੁਹਾਡੇ ਤੁਸੀਂ ਮਾਫੀ ਮੰਗੋ ਇੱਥੇ ਜੀ ਢਿੱਲੋ ਸਾਹਿਬ ਠੀਕ ਹੈ ਮਾਫੀ ਮੰਗੋ ਢਿੱਲੋ ਸਾਹਿਬ ਠੀਕ ਹੈ ਮਾਫੀ ਮੰਗੋ ਤੁਸੀਂ ਮਾਫੀ ਮੰਗੋ ਹੁਣੇ ਕਿਤੇ ਹੋਏ ਗੈਂਗਸਟਰ ਤੁਹਾਡੇ ਜੀਪੀ ਨੇ ਵੀ ਮਾਫੀ ਮੰਗੀ ਹੈ ਤੁਸੀਂ ਮਾਫੀ ਹਾਊ ਕੈਨ ਯੂ ਸੇ ਦੈਟ ਹੀ ਇਜ਼ ਅ ਗੈਂਗਸਟਰ 70 ਦਿਨਾਂ ਗੈਂਗਸਟਰ ਹੀ ਵਾਸ ਅ ਸਨ ਆਫ ਇਸਰਾਇਲ
ਉਹ ਪੰਜਾਬ ਦੀ ਮਿੱਟੀ ਦਾ ਪੁੱਤ ਸੀ ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ ਜਿਹੇ ਨੇਤਾਵਾਂ ਨੂੰ ਜੋ ਗੈਂਗਵਾਰ ਦੱਸਦੇ ਉਸ ਮਾਂ ਨੂੰ ਪੁੱਛੋ ਗੈਂਗਵਾਰ ਦੱਸਦੇ ਜਿਹਨੂੰ ਉਸ ਬਾਪ ਨੂੰ ਪੁੱਛੋ ਹੀ ਸ਼ੁੱਡ ਅਪੋਲੋਜਾਈਜ਼ ਹੀ ਸ਼ੁੱਡ ਅਪੋਲੋਜਾਈਜ਼ ਹੀ ਸ਼ੁੱਡ ਅਪੋਲੋਜਾਈਜ਼ ਜੀ ਠੀਕ ਹੈ ਢਿੱਲੋਂ ਸਾਹਿਬ ਮਲਹੋਤਰਾ ਸਾਹਿਬ ਠੀਕ ਹੈ ਹੀ ਸ਼ੁੱਡ ਅਪੋਲੋਜਾਈਜ਼ ਠੀਕ ਹੈ ਤੁਹਾਡੇ ਸੀਐਮ ਨੇ ਕਿਹਾ ਕਿ ਅਸੀਂ ਮਾਫੀ ਮੰਗਦੇ ਹਾਂ ਤੁਹਾਡੇ ਡੀਜੀਪੀ ਨੇ ਕਿਹਾ ਕਿ ਅਸੀਂ ਸ਼ਬਦ ਵਾਪਸ ਲੈਣੇ ਆ ਯੂ ਸ਼ੁੱਡ ਕਿਸੇ ਨੇ ਨਹੀਂ ਕਿਹਾ आम नागरिक सन उन्होंने किसी गैंग ना संबंध नहीं थी उन्होंने किसी गैंग ना संबंध नहीं थी ठीक है ढिल्लों साहब आरपीएस साहब ठीक है ढिल्लों साहब ठीक है अशोक सरीन अशोक सरीन अपनी राजनीति दी रोटियां सेक रहे हो ठीक है अशोक सरीन किसी को सुरक्षा दे नहीं सकते पैदा किए हुए हैं शूटर साहब एक शूटर तुम्हारे तो जी ठीक है ठीक है ठीक है मल्होत्रा साहब ढिल्लों साहब ठीक है ढिल्लों साहब ठीक है मल्होत्रा साहब ठीक है इन्होंने तो अपने वर्ड्स वापस लेने चाहिए ने इन्होंने किसी का दुख की बनाना है लून छिड़क देने जी इन्हें तो दोबारा आवाज मल्होत्रा साहब तो इधर से ही गल करना इधर से ही गल करना गैंगवार ਮਲਹੋਤਰਾ ਸਾਹਿਬ ਉਹਨਾਂ ਦੇ ਪਿਤਾ ਜੀ ਦੇ ਉਹਨਾਂ ਦੇ ਮਾਤਾ ਪਿਤਾ ਦਾ ਸਵਾਲ ਹੈ ਉਹਨਾਂ ਨੇ ਵੀ ਚਿੱਠੀ ਲਿਖ ਕੇ ਕਿਹਾ ਸੀ ਗੈਂਗਵਾਰ ਨਾ ਦੱਸੋ ਜੀ ਠੀਕ ਹੈ ਇਹਨਾਂ ਕੋਲ ਮਾਫੀ ਮੰਗਵਾਓ ਬਿਲਕੁਲ ਠੀਕ ਹੈ ਜੀ ਜੀ ਮਲਹੋਤਰਾ ਸਾਹਿਬ ਬੋਲ ਦਿਓ ਗੁੰਮਰਾਹ ਕਰ ਰਹੇ ਹੋ ਪੰਜਾਬ ਨੂੰ ਤੁਸੀਂ ਗੁੰਮਰਾਹ ਤੁਸੀਂ ਕਰ ਰਹੇ ਹੋ ਢਿੱਲੋਂ ਸਾਹਿਬ 2 ਮਿੰਟ ਦਿਓ ਗੁੰਮਰਾਹ ਕਰ ਰਹੇ ਹੋ ਤੁਸੀਂ ਪੰਜਾਬ ਦੇ ਲੋਕਾਂ ਕੋਲੋਂ ਮਾਫੀ ਮੰਗੋ ਆਰਪੀਐਸ ਮਲਹੋਤਰਾ ਜੀ ਠੀਕ ਹੈ ਢਿੱਲੋਂ ਸਾਹਿਬ ਯੂ ਸ਼ੁੱਡ ਅਪੋਲੋਜਾਈਜ਼ ਟੂ ਦਾ ਪੀਪਲ ਆਫ ਪੰਜਾਬ ਯੂ ਡੋਨਟ ਹੈਵ ਐਨੀ ਰਾਈਟ ਟੂ ਕਮੈਂਟ ਔਨ ਹਿਮ ਜੀ ਠੀਕ ਹੈ ਢਿੱਲੋਂ ਸਾਹਿਬ 2 ਮਿੰਟ ਦਿਓ ਫਿਰ ਆਪਾਂ ਗੱਲ ਅੱਗੇ ਵਧਾਵਾਂਗੇ देखो मल्होत्रा साहब डीजीपी पंजाब की जेकर गल करिए जो चिट्ठी जाती है और उस तो बाद डीजीपी पंजाब के वलों आके स्पष्टीकरण इस गल से दिता गया नो डाउट ਢਿੱਲੋਂ ਸਾਹਿਬ ਜਿਹੜੀ ਗੱਲ ਕਹਿ ਰਹੇ ਉਹਨਾਂ ਵੱਲੋਂ ਸਪਸ਼ਟੀਕਰਨ ਦਿੱਤਾ ਗਿਆ ਕਿ ਮੈਂ ਗੈਂਗਵਾਰ ਦੇ ਨਾਲ ਨਹੀਂ ਜੁੜਦਾ ਮੈਂ ਕਲੀਅਰ ਕਰ ਦੇਣਾ ਜੀ ਮੈਂ ਕਲੀਅਰ ਕਰ ਦੇਣਾ ਜੀ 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 ਸਾਹਿਬ ਨੇ ਕਿਹਾ ਹੈ ਕਿ ਮੈਂ ਕਦੀ ਨਹੀਂ ਕਿਹਾ ਕਿ ਸਿੱਧੂ ਮੂਸੇਵਾਲਾ ਗੈਂਗਸਟਰ ਸੀਗਾ ਪਰ ਇਸ ਕੇਸ ਵਿੱਚ ਗੈਂਗਵਾਰ ਗੈਂਗਸ ਨੇ ਮੇਰਾ ਮਰਡਰ ਕੀਤਾ ਗੈਂਗ ਗੈਂਗ ਨੇ ਮਰਡਰ ਕੀਤਾ ਸਿੱਧੂ ਮੂਸੇਵਾਲਾ ਗੈਂਗਸਟਰ ਨਹੀਂ ਸੀ ठीक है ढिल्लों साहब एदे ते भी गल होएगी मूसेवाला गैंगस्टर नहीं सी जी ठीक है मूसेवाला गैंगस्टर नहीं सी गैंगस्टर नहीं सी
केपी शर्मा जी बैठे ने उन्हां तों भी मल्होत्रा साहब तुहाडी गल सारे ने सुनी है हुण तुहाडा भी फर्ज बनता कि बाकियां नूं भी पुछण लई आपां मल्होत्रा साहब ढिल्लो साहब दो मिनट दिओ हुण बाकियां तों भी क्वेश्चन लैणे आ क्योंकि देखो तुहाडी गल उन्होंने सारे ने बड़े प्यार नाल सुनी हुण तुहानूं भी उन्हां दी गल सुननी चाहीदी है हर बच्चे बच्चे का मन पिचकिया होया जे लॉरेंस बिश्नोई की गल करदे सी कल दी प्रेस कॉन्फ्रेंस सुन लो दे वकील दी ऑन रिकॉर्ड कह रहे टीवी दे हाई कोर्ट दे विच पंचा तुहानू जां फिर नॉलेज नहीं है कि पंजाब पुलिस ने की एफिडेविट दित्ता है ਪਹਿਲਾਂ ਜਾਣਕਾਰੀ ਜੁਟਾ ਕੇ ਇਸ ਵਿਸ਼ੇ ਤੇ ਬਹਿਸ ਕਰਿਓ ਚਲੋ ਜੋ ਵੀ ਹੈ ਕੀ ਗੱਲ ਹੈ ਮਲਹੋਤਰਾ ਜੀ ਮਲਹੋਤਰਾ ਜੀ ਮਲਹੋਤਰਾ ਦੀ ਗੱਲ ਇਹ ਹੈ ਕਿ ਲੋਕਾਂ ਨਾਲ ਜਿਹੜੇ ਵਾਅਦੇ ਹੁਣ ਚੱਲ ਸੁਣ ਲਓ ਯਾਰ ਮੈਂ ਸੁਣੀ ਨਾ ਸਾਰਿਆਂ ਦੀ ਗੱਲ ਜੀ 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 ਹੁਣ ਗੱਲ ਇਹ ਹੈ ਮਲਹੋਤਰਾ ਜੀ ਤੁਸੀਂ ਧਿਆਨ ਲੋਕਾਂ ਦਾ ਡਿਵਰਟ ਕਰਨਾ ਚਾਹੁੰਦੇ ਹੋ ਲੋਕਾਂ ਨਾਲ ਜਿਹੜੇ ਵਾਅਦੇ ਕੀਤੇ ਸੀ ਉਹ ਤੁਸੀਂ ਡਿਲੀਵਰ ਨਹੀਂ ਕੀਤੇ ਗੱਲ ਤਾਂ ਪਹਿਲਾਂ ਦਿੱਤੀ ਨਹੀਂ ਦਿੱਤੀ 80% ਲੋਕਾਂ ਨੂੰ ਦਿੱਤੀ ਉਹ ਮਲਹੋਤਰਾ ਜੀ ਗੱਲ ਸੁਣਨ ਦਾ ਮਾਦਾ ਰੱਖੋ ਸੀਨੀਅਰ ਹੋ ਸਾਡੇ ਵੱਡੇ ਹੋ ਸਾਡੇ ਤੁਸੀਂ ਗੱਲ ਜਦੋਂ ਚੁਣਾਵੀ ਮੈਨੀਫੈਸਟੋ ਜਾਰੀ ਕੀਤਾ ਸੀ ਉਦੋਂ ਤੁਸੀਂ ਪਹਿਲੇ ਦਿਨ ਤੋਂ ਕਿਹਾ ਸੀ ਕਿ ਪਹਿਲੇ ਦਿਨ ਤੋਂ ਸਾਰੀਆਂ ਚੀਜ਼ਾਂ ਲਾਗੂ ਹੋਣਗੀਆਂ ਹੁਣ ਤੁਸੀਂ 1 ਸਾਲ ਮੰਗਣ ਲੱਗ ਪਏ ਜਦੋਂ ਤੁਸੀਂ ਵਾਅਦਾ ਕੀਤਾ ਸੀ ਨਾ ਉਦੋਂ ਪੰਜਾਬ ਦਾ ਖਜ਼ਾਨਾ ਭਰਿਆ ਨਹੀਂ ਹੋਇਆ ਸੀ ਉਦੋਂ ਵੀ ਇਹੀ ਹਾਲ ਸੀ ਤੇ ਸਰਕਾਰਾਂ ਨੂੰ ਤੁਸੀਂ ਕਹਿੰਦੇ ਸੀ ਸਾਡੇ ਕੋਲ ਰੋਡ ਹੈ ਅਸੀਂ ਇਹ ਨਹੀਂ ਕਿਹਾ ਕਿ ਸਾਡੇ ਕੋਲ ਹਰ ਪੈਨ ਹੈ ਤੁਸੀਂ ਤੁਸੀਂ ਜੇ ਬੰਦ ਤੋਂ ਕਿਹਾ ਸੀ ਕਿ ਹਰਾ ਪੈਨ ਹੈ ਅਸੀਂ ਇਹ ਨਹੀਂ ਕਿਹਾ ਕਿ ਸਰਕਾਰ ਬੰਦ ਸ਼ਾਰ ਦੇ ਦੇਵਾਂਗੇ मैं कहना चाहना तुसी इल्जाम लाने हो कि पुरानियां सरकारां नशा वकाउंदियां सी ਮਲਹੋਤਰਾ ਜੀ ਚਲੋ ਪ੍ਰਾਣੀਆਂ ਦੀ ਗੱਲ ਤੁਹਾਡੀ ਮੰਨ ਲੈਨੇ ਇਹ ਜਿਹੜਾ 70 ਦਿਨ ਦੇ ਵਿੱਚ 70 ਨੌਜਵਾਨ ਮਰ ਗਏ ਉਹਦਾ ਤਾਂ ਦੋਸ਼ ਤੁਹਾਨੂੰ ਹੀ ਜਾਂਦਾ ਹੈ ਗਲੀ ਗਲੀ ਪਹੁੰਚ ਰਿਹਾ ਨਾ ਨਸ਼ਾ ਓਵਰਡੋਜ਼ ਨਾਲ ਮਰ ਰਹੇ ਨਾ ਨੌਜਵਾਨ ਇਸ ਗੱਲ ਨੂੰ ਐਡਮਿਟ ਕਰੋ ਮੈਂ ਤੁਹਾਡਾ ਵਪਾਰੀ ਕਿਹਨੇ ਪੈਦਾ ਕੀਤੇ ਵਿਰੋਧ ਨਹੀਂ ਕਰਦਾ ਮੈਂ ਕਹਿੰਦਾ ਸਪਲਾਇਰ ਕਿਹਨੇ ਪੈਦਾ ਕੀਤੇ ਇਹ ਤੁਸੀਂ ਉਹੀ ਗੱਲ ਫਿਰ ਤੁਸੀਂ ਜਿਹੜੇ ਬੱਚਿਆਂ ਨੂੰ ਲੱਤ ਲੱਗੀ ਪਈ ਹੈ ਤੁਹਾਨੂੰ ਬੱਚਿਆਂ ਨੂੰ ਲੱਤ ਲੱਗੀ ਪਈ ਹੈ 70 ਦਿਨਾਂ ਤੋਂ ਨਹੀਂ ਲੱਗੀ ਗੱਲਾਂ ਚ ਆ ਕੇ नुक्ताचीनी सुन का मादा रखना पैना लोगों ने थानू जगाना है विरोधी धिर का काम है थानू जगाना समय समय से कन्न खिंचने थोड़े तुम जब वादे किए मैनीफेस्टो च यही नहीं कहा भी अभी साल बाद लागू करा
ਤੁਹਾਨੂੰ ਪਤਾ ਸੀ ਪੰਜਾਬ ਦੀ ਹਾਲਤ ਇੱਕ ਮਿੰਟ ਫਿਰ ਤੁਸੀਂ ਵਿੱਚ ਲਾ ਕੇ ਬੋਲਣ ਮਲੋਤਰਾ ਸਾਹਿਬ ਸੁਣ ਲਈਏ ਜੀ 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 ਤੁਸੀਂ ਤਾਂ ਬਹੁਤ ਸੀਰੀਅਸ ਮਲੋਤਰਾ ਸਾਹਿਬ ਪਤਾ ਨਹੀਂ ਤੁਸੀਂ ਇਹਨਾਂ ਨੇ ਸੁਣਨੀ ਨਹੀਂ ਦੀ ਕ੍ਰਿਸ਼ਨ ਜੀ ਇਹਨਾਂ ਨੇ ਗੱਲ ਸੁਣਨੀ ਨਹੀਂ ਤੇ ਸਿਰਫ ਸੁਣਾਉਣ ਆਉਂਦੇ ਆ ਡਿਬੇਟ ਤੇ ਮਲੋਤਰਾ ਨਹੀਂ ਆਉਂਦੇ ਮਲੋਤਰਾ ਸਾਹਿਬ ਤੁਸੀਂ ਰੂਲਿੰਗ ਗਵਰਨਮੈਂਟ ਚੋ ਇੱਕ ਰਾਕਟ ਲਾਂਚਰ ਨਾਲ ਵਿਜੀਲੈਂਸ ਤੇ ਦਫ਼ਤਰ ਤੇ ਹਮਲਾ ਹੁੰਦਾ ਤੁਸੀਂ ਕਹਿੰਦੇ ਸੈਂਟਰ ਨੇ ਕਰਾਤਾ ਵੀ ਸਟੇਟ ਗਵਰਨਮੈਂਟ ਲੋਕ ਕਾਦੇ ਵਾਸਤੇ ਚੁਣਦੇ ਆ ਲਾਅ ਐਂਡ ਆਰਡਰ ਸਟੇਟ ਚ ਮੇਨਟੇਨ ਕਰਨਾ ਸਰਕਾਰ ਦੀ ਜ਼ਿੰਮੇਵਾਰੀ ਆ ਤੁਸੀਂ ਜ਼ਿੰਮੇਵਾਰੀ ਤੋਂ ਨਹੀਂ ਭੱਜ ਸਕਦੇ ਜਿਹੜਾ ਗਲੀ ਗਲੀ ਅੱਜ ਨਸ਼ਾ ਵਿਕ ਰਿਹਾ ਪਿੰਡਾਂ ਦੇ ਲੋਕ ਕੁਰਲਾ ਰਹੇ ਆ ਚੈਨਲਾਂ ਤੇ ਕਿ ਉਰੇ ਨਸ਼ਾ ਵਿਕ ਰਿਹਾ ਉਹ ਤੁਸੀਂ ਪਿਛਲੀ ਸਰਕਾਰਾਂ ਨੂੰ ਦੋਸ਼ ਦੇ ਕੇ ਬਰੀ ਨਹੀਂ ਹੋ ਸਕਦੇ ਯੂ ਆਰ ਫੁੱਲੀ ਰਿਸਪੋਨਸੀਬਲ ਤੁਹਾਡੇ ਤੇ ਲੋਕਾਂ ਨੇ ਆਸ ਕੀਤੀ ਹੈ ਉਮੀਦ ਕੀਤੀ ਹੈ ਤੁਹਾਨੂੰ 92 ਸੀਟਾਂ ਦਿੱਤੀਆਂ ਐਡੀ ਸੀਟਾਂ ਤਾਂ ਕਦੇ ਕਿਸੇ ਨੂੰ ਮਿਲੀਆਂ ਨਹੀਂ ਸੀ ਹਿਸਟਰੀ 'ਚ ਤੁਹਾਡੇ ਦੇ ਲੋਕਾਂ ਨੇ ਬਹੁਤ ਜ਼ਿਆਦਾ ਵਿਸ਼ਵਾਸ ਕੀਤਾ ਔਰ ਤੁਸੀਂ ਵਿਸ਼ਵਾਸ ਹੁਣੇ ਤੋੜਤਾ ਪਹਿਲੇ 2 ਮਹੀਨਿਆਂ 'ਚ ਲੋਕਾਂ ਦਾ ਕਿਉਂਕਿ ਪੰਜਾਬ ਦੇ ਹਾਲਾਤ ਬਦਤਰ ਹੁੰਦੇ ਜਾ ਰਹੇ ਆ ਬਹੁਤ ਤੁਸੀਂ ਇੱਕ ਤੁਸੀਂ ਇਹਨੂੰ ਡਿਫੈਂਡ ਕਰ ਰਹੇ ਹੋ ਤੁਸੀਂ ਸਗੋਂ ਇੱਕ ਵਧੀਆ ਰੂਲਿੰਗ ਰੂਲਰ ਜਿਹੜਾ ਹੁੰਦਾ ਐਕਸੈਪਟ ਕਰਦਾ ਵੀ ਠੀਕ ਹੈ ਕਮੀ ਰਹੀ ਅਸੀਂ ਦੂਰ ਕਰਾਂਗੇ ਤੁਹਾਨੂੰ ਤਾਂ ਬੜੱਪਣ ਦਿਖਾਉਣਾ ਚਾਹੀਦਾ ਸਾਡੀ ਡਿਊਟੀ ਹੈ ਤੁਹਾਨੂੰ ਯਾਦ ਕਰਾਉਣਾ ਵੀ ਤੁਸੀਂ ਕਿਹਾ ਸੀ ਕਿ ਮੁੱਖ ਮੰਤਰੀ ਨੂੰ ਪਤਾ ਹੁੰਦਾ ਮੁੱਖ ਮੰਤਰੀ ਬਿਨਾਂ ਪੱਤਾ ਨਹੀਂ ਹਿੱਲ ਸਕਦਾ ਕਿਸ ਤਰ੍ਹਾਂ ਫਲਾਣਾ ਮਰਡਰ ਹੋ ਗਿਆ ਅੱਜ ਉਹ ਸਾਰੀ ਗੱਲਾਂ ਤੁਸੀਂ ਭੁੱਲ ਗਏ ਤੁਸੀਂ ਤਾਂ ਸੁਣਨ ਨੂੰ ਵੀ ਤਿਆਰ ਨਹੀਂ ਤੁਸੀਂ ਇਹ ਮੰਨਣ ਨੂੰ ਤਿਆਰ ਨਹੀਂ ਵੀ ਪੰਜਾਬ ਦੀ ਲਾਅ ਐਂਡ ਆਰਡਰ ਦੀ ਸਿਚੁਏਸ਼ਨ ਬਹੁਤ ਮਾੜੀ ਹੈ ਤੁਸੀਂ ਕਹਿੰਦੇ ਨੌਕਰੀਆਂ ਕੱਢ ਦੀਆਂ ਉਹ ਪਿਛਲੀ ਸਰਕਾਰਾਂ 'ਚ ਵੀ 70 ਸਾਲਾਂ 'ਚ ਭਰਤੀ ਹੋਏ ਸੀ ਲੋਕ ਚਾਹੇ ਕਾਂਗਰਸ ਨੇ ਕੀਤੇ ਚਾਹੇ ਅਕਾਲੀ ਦਲ ਨੇ ਕੀਤੇ ਚਾਹੇ ਬੀਜੇਪੀ ਨੇ ਕੀਤੇ ਚਲੋ ਤੁਹਾਡੀ ਪਾਰਟੀ ਨਵੀਂ ਹੈ ਕਿ ਇਸ ਤੋਂ ਪਹਿਲਾਂ ਕਦੇ ਨੌਕਰੀਆਂ ਨਹੀਂ ਸੀ ਮਿਲੀਆਂ ਕਿਸੇ ਨੂੰ ਕਿੰਨੀ ਦੁਨੀਆ ਨੌਕਰ ਲੱਗੀ ਹੋਈ ਹੈ ਕਿੰਨੇ ਹਜ਼ਾਰਾਂ ਲੋਕਾਂ ਨੂੰ ਲੱਖਾਂ ਲੋਕਾਂ ਨੂੰ ਰੁਜ਼ਗਾਰ ਮਿਲਿਆ ਹੋਇਆ ਤੁਸੀਂ ਪਤਾ ਨਹੀਂ ਕਿੰਨੇ ਕੁ ਸੈਕੜੇ ਪੋਸਟਾਂ ਕੱਢ ਕੇ ਕਹਿ ਰਹੇ ਹੋ ਵੀ ਅਸੀਂ ਪੋਸਟਾਂ ਕੱਢ ਦੀਆਂ ਕਿੱਡਾ ਕਿ ਤੁਸੀਂ ਲੋਕਾਂ ਦੇ ਅਹਿਸਾਨ ਕਰਤਾ ਇਹ ਲੋਕ ਤੁਸੀਂ ਕੋਈ ਲੋਕਾਂ ਦੇ ਅਹਿਸਾਨ ਨਹੀਂ ਕਰ ਰਹੇ ਤੁਸੀਂ ਮਲਹੋਤਰਾ ਸਾਹਿਬ ਸਮਝੋ ਸਟੇਟ ਦੀ ਹਾਲਤ ਅੱਜ ਬਹੁਤ ਮਾੜੀ ਹੈ ਜੇ ਸਰਕਾਰ ਨੇ ਸਮਾਂ ਰਹਿੰਦਾ ਕਦਮ ਨਾ ਚੁੱਕਿਆ ਤਾਂ ਪੰਜਾਬ ਮਾੜੇ ਹਾਲਾਤਾਂ ਵਾਲੇ ਪਾਸੇ ਨੂੰ ਜਾ ਰਿਹਾ ਔਰ ਸਾਨੂੰ ਸਾਰਿਆਂ ਨੂੰ ਰਲ ਕੇ ਚਿੰਤਾ ਕਰਨੀ ਚਾਹੀਦੀ ਹੈ ਇਹ ਚਰਚਾ ਕਰਨੀ ਚਾਹੀਦੀ ਹੈ ਵੀ ਅਸੀਂ ਪੰਜਾਬ ਨੂੰ ਮਾੜੇ ਹਾਲਾਤਾਂ ਜਾਣ ਤੋਂ ਕਿਸ ਤਰ੍ਹਾਂ ਬਚਾਉਣਾ ਸਗੋਂ ਤੁਹਾਨੂੰ ਵਿਰੋਧੀ ਧਿਰਾਂ ਨੂੰ ਨਾਲ ਲੈਣਾ ਚਾਹੀਦਾ ਹੈ ਉਹਨਾਂ ਨੂੰ ਕਾਲ ਦੇਣੀ ਚਾਹੀਦੀ ਵੀ ਆਓ ਰਲ ਮਿਲ ਕੇ ਪੰਜਾਬ ਦਾ ਭਲਾ ਸੋਚੀਏ ਬਿਲਕੁਲ ਬਿਲਕੁਲ ਸੋ ਸਾਡੇ ਚੱਲਦੇ ਜਲਸੇ ਚ ਇੱਕ ਨੌਜਵਾਨ ਨੇ ਕਿਹਾ ਕਿ ਸਾਡੇ ਪਿੰਡ ਚ ਨਸ਼ਾ ਵਿਕਦਾ ਹੈ ਉਹਦੇ ਨਾਲ ਲੜ ਪਏ ਉਹੀ ਹਾਲ ਮਲਹੋਤਰਾ ਜੀ ਸਾਡੇ ਨਾਲ ਲੜੀ ਜਾਂਦੇ ਜੀ ਠੀਕ ਹੈ ਸਾਡੇ ਨਾਲ ਅੱਜ ਦੀ ਸਾਡੀ ਗੱਲਬਾਤ ਦੇ ਵਿੱਚ ਠੀਕ ਹੈ ਜਿਹੜੇ ਸਾਡੇ ਮਹਿਮਾਨ ਸਾਡੇ ਨਾਲ ਜੁੜੇ ਸੀ ਸਮਾਂ ਘੱਟ ਹੈ ਗੱਲਾਂ ਬਹੁਤ ਨੇ ਚਰਚਾ ਜੇ ਮੈਨੂੰ ਕੇ ਪੀ ਸ਼ਰਮਾ ਜੀ ਹੁਣਾਂ ਦੀ ਗੱਲ ਯਾਦ ਆ ਜਾਂਦੀ ਵਾਰ ਵਾਰ ਕਿ ਚਰਚਾ ਇਹ ਉਹ ਚਰਚਾ ਹੈ ਜਿਹੜੀ ਲੋਕਾਂ ਤੱਕ ਪਹੁੰਚਦੀ ਹੈ ਔਰ ਜਿਹੜੀ ਸੱਤਾ ਧਿਰ ਪਾਰਟੀ ਹੈ ਉਹਨੂੰ ਵਾਰ ਵਾਰ ਹਲੂਣਾ ਦੇਣ ਦੀ ਕੋਸ਼ਿਸ਼ ਕਰਦੀ ਹੈ ਔਰ ਸਾਡੇ ਨਾਲ ਆਮ ਆਦਮੀ ਪਾਰਟੀ ਤੋਂ RPS ਮਲਹੋਤਰਾ ਜੀ ਜੁੜੇ ਸੀ ਤੁਹਾਡਾ ਬਹੁਤ ਬਹੁਤ ਧੰਨਵਾਦ ਕਾਂਗਰਸ ਪਾਰਟੀ ਤੋਂ ਜਗਮੀਤ ਢਿੱਲੋਂ ਜੁੜੇ ਸੀ ਤੁਹਾਡਾ ਬਹੁਤ ਬਹੁਤ ਧੰਨਵਾਦ ਸ਼੍ਰੋਮਣੀ ਅਕਾਲੀ ਦਲ ਤੋਂ ਕੇ ਪੀ ਸ਼ਰਮਾ ਜੁੜੇ ਸੀ ਤੁਹਾਡਾ ਬਹੁਤ ਬਹੁਤ ਧੰਨਵਾਦ ਔਰ BJP ਤੋਂ ਅਸ਼ੋਕ ਸਰੀਨ ਜੁੜੇ ਸੀ ਤੁਹਾਡਾ ਬਹੁਤ ਬਹੁਤ ਧੰਨਵਾਦ ਸੋ ਸਾਰੇ ਮਹਿਮਾਨ ਜਿਹੜੇ ਸਾਡੇ ਨਾਲ ਜੁੜੇ ਸੀ ਵੱਖ ਵੱਖ ਸਿਆਸੀ ਪਾਰਟੀਆਂ ਤੋਂ ਮਕਸਦ ਇੱਕ ਹੀ ਹੁੰਦਾ ਹੈ ਕਿ ਜਿਹੜੇ ਮੁੱਦੇ ਦੇ ਉੱਤੇ ਪੰਜਾਬ ਦੇ ਵਿੱਚ ਸਿਆਸਤ ਚੱਲ ਰਹੀ ਹੈ ਜਿਹੜੇ ਮੁੱਦੇ ਨੂੰ ਲੈ ਕੇ ਲੋਕਾਂ ਦਾ ਧਿਆਨ ਉਸ ਮੁੱਦੇ ਵੱਲ ਜਿਹੜਾ ਕੇਂਦਰਿਤ ਹੋਇਆ ਹੋਇਆ ਹੈ ਇੰਡੀਆ ਨਿਊਜ਼ ਪੰਜਾਬ ਹਮੇਸ਼ਾ ਕੋਸ਼ਿਸ਼ ਕਰਦਾ ਕਿ ਉਸ ਮੁੱਦੇ ਦੇ ਉੱਪਰ ਵੱਖ ਵੱਖ ਸਿਆਸੀ ਪਾਰਟੀਆਂ ਦੇ ਪੁਆਇੰਟ ਆਫ ਵਿਊ ਲਿੱਤੇ ਜਾਣ ਉਹਨਾਂ ਦੀ ਗੱਲ ਸੁਣੀ ਜਾਵੇ ਕਿਉਂਕਿ ਕਿਤਿਓਂ ਕੋਈ ਚੰਗੀ ਗੱਲ ਹੁੰਦੀ ਹੈ ਉਹ ਵੀ ਆਉਂਦੀ ਹੈ ਕਿਤਿਓਂ ਕੋਈ ਮਾੜੀ ਗੱਲ ਹੁੰਦੀ ਹੈ ਉਹ ਵੀ ਆਉਂਦੀ ਹੈ ਸਾਡੇ ਦਰਸ਼ਕਾਂ ਤੱਕ ਹਰੇਕ ਪੁਆਇੰਟ ਜਿਹੜਾ ਪੋਜ਼ਿਟਿਵ ਨੈਗੇਟਿਵ ਉਹ ਪਹੁੰਚਣਾ ਚਾਹੀਦਾ ਉਹਦੇ ਮੱਦੇਨਜ਼ਰ ਹੀ ਅਸੀਂ ਇਹ ਡਿਬੇਟ ਸ਼ੋਅ ਕਰਦੇ ਹਾਂ ਜਿਹਦੇ ਵਿੱਚ ਵੱਖ ਵੱਖ ਸਿਆਸੀ ਪਾਰਟੀਆਂ ਦੇ ਪੁਆਇੰਟ ਆਫ ਵਿਊ ਲੈਂਦੇ ਹਾਂ ਹੋਰ ਖਬਰਾਂ ਦੇਖਣ ਲਈ ਬਣੇ ਰਹੋ ਇੰਡੀਆ ਨਿਊਜ਼ ਪੰਜਾਬ ਦੇ ਨਾਲ ਫਿਲਹਾਲ ਮੈਨੂੰ ਦਿਓ ਇਜਾਜ਼ਤ ਧੰਨਵਾਦ बाजार.com पर लोएस्ट इंटरेस्ट रेट वाला लोन भी है और मैक्सिमम लोन अमाउंट वाला भी ये सब और बहुत सारे लोन ऑप्शंस मिलेंगे सिर्फ पैसाबाजार.com पर एक टीचर करे कॉन्सेप्ट्स क्लियर मुझे एक डाउट है हाँ बोलो वरुण दूसरा करे डाउट सॉल्व ऐसी क्लैरिटी देना ही होता है सही तरीका सिखाने का क्योंकि जो मेहनत पढ़ाने में लगती है वही रिजल्ट्स में दिखती है बायजूस क्लासेस ट्यूशन सही तो रिजल्ट सही अटेंड अ फ्री क्लास नाउ अरे भैया तुम्हें कब से क्या लोग ऐसी गंभीर समस्या को हंसी मजाक में उड़ाते खास जड़ी बूटियों से बना पेट सफा आयुर्वेदिक चूर्ण
आज ही ले आए। पेट सफा पहली रात से ही असर दिखाता है और इसकी आदत भी नहीं पड़ती। पेट सफा हर रोग दफा। तौलेगा भागेगा बाबा ऑल सीजन्स के लिए कुछ भी करेगा। I'm a man of all seasons। क्या खुशी है भाई तुझ में चमकी, चाल में है जान, चेहरे पर है मुस्कान, चाल में है जान, चेहरे पर है मुस्कान। कोई क्या जाने कि अंदर जाने, तभी तो चेहरे पे मुस्कान है। लक्स कोजी, चेहरे पे मुस्कान। कनाडा जाण दा सुपना करो साकार एवरेस्ट एजुकेशनल सर्विसेज दे नाल। अप्लाई करो सितंबर 2022 अते जनवरी 2023 इनटेक दे लई अते लवो अपने सुपनियां दी उड़ान। कॉल 9555556789। तौलेगा भागेगा बाबा ऑल सीजंस के लिए कुछ भी करेगा। आई एम अ मैन ऑफ ऑल सीजंस। जीत मिलती है सच्चे साथी के साथ से। जगत जीत आपकी हर जीत का साथी। कौन कहता है रम्मी किसी स्पोर्ट से कम है? चैंपियंस तो यहाँ भी बनते हैं। रम्मी कल्चर, चैंपियंस का कल्चर। इस गेम में वित्तीय जोखिम की संभावना शामिल है और इसकी आदत लग सकती है। कृपया जिम्मेदारी से और अपने जोखिम पर खेलें। क्या खुशी है भाई तुझ में चमकी, चाल में है जान, चेहरे पर है मुस्कान, चाल में है जान, चेहरे पर है मुस्कान। कोई क्या जाने कि अंदर जाने, तभी तो चेहरे पे मुस्कान है। लक्स कोजी, चेहरे पे मुस्कान। हाय गाइस, मैं हूँ सुकृति। और मैं हूँ प्रकृति। आ रहे हैं हम लेकर दिल बीट्स का ब्रांड न्यू सीजन, क्योंकि हम हैं दिल बीट्स सीजन 4 के नए होस्ट एंड आपके लव क्वींस। सो वॉच दिल बीट्स सीजन 4 ओनली ऑन एमटीवी बीट्स। खास जड़ी बूटियों से बना पेट सफा आयुर्वेदिक चूर्ण आज ही ले आए। पेट सफा पहली रात से ही असर दिखाता है और इसकी आदत भी नहीं पड़ती। पेट सफा हर रोग दफा। कनाडा जाण दा सुपना करो साकार एवरेस्ट एजुकेशनल सर्विसेज दे नाल। अप्लाई करो सितंबर 2022 अते जनवरी 2023 इनटेक दे लई अते लवो अपने सुपनियां दी उड़ान। कॉल 9555556789। तौलेगा भागेगा बाबा ऑल सीजंस के लिए कुछ भी करेगा। आई एम अ मैन ऑफ ऑल सीजंस। जीत मिलती है सच्चे साथी के साथ से। जगत जीत आपकी हर जीत का साथी। वारिलाल गोरमे आइसक्रीम, फ्लेवर्स इतने कि हर दिल बोले वाह वारिलाल। पसीने छूटते हैं जब अगली बारी तुम्हारी होती है। एक गलत मूव और गेम का ही हाथ से। यस। कौन कहता है रम्मी किसी स्पोर्ट से कम है? चैंपियंस तो यहाँ भी बनते हैं। रम्मी कल्चर, चैंपियंस का कल्चर। इस गेम में वित्तीय जोखिम की संभावना शामिल है और इसकी आदत लग सकती है। कृपया जिम्मेदारी से और अपने जोखिम पर खेलें। तौलेगा भागेगा बाबा ऑल सीजंस के लिए कुछ भी करेगा। आई एम अ मैन ऑफ ऑल सीजंस। तीखी मिर्ची। ए जी ओ जी, ए जी ओ जी, लो जी सुनो जी, देश की सत्ता में जब से आए मोदी, 8 साल बेमिसाल, देश हुआ खुशहाल, मोदी नीति का कमाल।